जस टीवी देख रहे हो तुम, मैं केपी सिंह टू द पॉइंट टू सब का स्वागत करता हूं। दिल्ली के बार्डर से हालात किहो जिहे ने, तुम सारे तस्वीर लगातार देख रहे हो, वायरल तस्वीर का सच है की है, उन्होंने तस्वीरों को समझने की जरूरत है, क्यों है, क्यों उत्थे किल्लां ठोकियां जा रही, क्यों उत्थे सीमेंट वाली बैरिकेडिंग की जा रही है, क्यों एक डर का माहौल पैदा किया जा रहा ज पैदा हो चुकया, ये सारे सवाल है। सवाल यह है दिल्ली तो डेमोक्रेसी के विचाले ये किल्लां क्यों ठोकियां जा रही, बहुत सारे सवाल है जोड़े पूछने लाजमी है। गाजीपुर बॉडर, टिकरी बॉडर, सिंघू बॉडर उत्थे हो की कुछ रहा है, असं एको सवाल पूछांगे वड्डा, दिल्ली तो डेमोक्रेसी विचाले किल्लां क्यों। तीन तस्वीरों तो पहले तुम्हें तिने बॉडर से दिखा दिए, उस तो बाद चर्चा शुरू करेंगे। अंदोलनकारी किसानों तो दिल्ली में डर का सिंघू बॉडर, टिकरी बॉडर, गाजीपुर बॉडर, तीन तस्वीर तुम देख रहे हो। तिना तस्वीरों में तुम्हें सब कुछ साफ साफ दिखता पाया, कि थ्री लेयर बैरीकेडिंग है, तीन लेयर का एक सुरक्षा बंदोबस्त किया गया, किल्लां भी ठोकियां गई, सीमेंट के किल्लां ठोकियां गई, इतों ट्रैक्टर लंघ सकन, तारा वड्डियां वड्डियां, तो ये त्योड़ा त्योड़ी तारा भी इन्होंने कहा जाता, बहुत सारे योजना चीज़ा तुहाड़े सामने है जिहड़ियां अक्सर तुसीं बॉर्डर ते देखते हो, पर किहड़े बॉर्डर ते देखते हो, ये सवाल तुहाड़े जहन विच आउंदा होगा। दिल्ली बॉर्डर तुसीं पहली वारी देखियां होणगियां, मैं भी पहली वारी देखियां, ये क्यों है, बहुत सारे सवाल है। तिने बॉर्डरस के विचाले दहशत का माहौल क्यों पैदा किया जा रहा है, सब के विचाले इंटरनेट ठप किया जा रहा, तो कई सोशल अकाउंट है जिहड़े सोशल मीडिया अकाउंट है उन्होंने भी पाबंदी लगाई गई है, कई की बहाली भी कर दी गई है। तो सब के विचाले वड्डा सवाल एको पुछांगे, असीं वड्डा सवाल असीं इह पुछांगे, कारपोरेट्स खिलाफ किसानों के संघर्ष में किल्लां ठोक के लोकतंत्र को किहड़े राह ते पाया जा रहा है, इस सवाल ते बहस करांगे। पैनल साडा मौजूद है, उन्हां दा तारुफ करा रहे फटाफट, प्रोफेसर अवनाश सिंह सीनियर जर्नलिस्ट ने, प्रोफेसर अवनाश सिंह हरां दा तकरीबन तीन दहाकियां तजर्बा, तकरीबन 19-20 साल इन्होंने अंग्रेजी अखबार के लगाए, उस तो अलावा इन्होंने अपने विद्यार्थी बड़े तैयार किए हैं पत्रकारिता के, तो प्रोफेसर अवनाश सिंह गाजीपुर बॉर्डर के नेड़े बैठे, इस करके उन्होंने उत्थों असी इस शो के शामिल किया। प्रोफेसर अवनाश सिंह सर बहुत स्वागत है सर तुहाडा। हरजीत भुल्लर भारतीय जनता पार्टी के नुमाइंदे है, हरजीत भुल्लर हरी बड़े चिर बाद इस डिबेट में शामिल हो रहे, हालांकि बीजेपी के कई बुलारे है वो डिबेट तो भजते पे है, जी उन्होंने ऑफिशियल साढ़े गलबात हुई भी कहें कि साढ़े नगर कौंसल चोणा ज़्यादा इंपोर्टेंट है, पर हरजीत भुल्लर हरी भारतीय किसान संघ न जुड़े हुए हैं, तो उन्होंने उप प्रधान सूबे के। हरजीत भुल्लर तुहाडा बहुत स्वागत है। राणा बलजीत सिंह चहल कांग्रेस के बुला रहे हैं, राणा बलजीत सिंह चहल तुहाडा बहुत स्वागत है। मनजिंदर सिंह भुल्लर आम आदमी पार्टी बुला रहे हैं, मनजिंदर सिंह भुल्लर तुहाडा भी बहुत स्वागत है, ये एडवोकेट ने सारे उन्होंने का बहुत स्वागत करते हैं। पहला सवाल प्रोफेसर अवनाश सिंह तुहानू करना चाहूँगा, अवनाश सिंह जी पहला सर मैनू ये दसो, दिल्ली के बॉर्डर की जो असं गल करते हैं, जो सोशल मीडिया तस्वीर वीडियो वायरल हो रहे हैं, उत्थे सिर्फ दहशत से दहशत दिखाई दे रही है, दहशत का माहौल है जां दिखाया जा रहा है, या ट्रोल आर्मी इन परिभाषित कर रही है? मैं तुहाडे कोल इत्थे बैठन तो पहला 15 मिनट पहले गाजीपुर तो आया जी, मैं किसी होस्पिटल सी, होस्पिटल तो जो मैं बाहर निकलिया, मेरा होस्पिटल तो रस्ता जोड़ा है 1.2 किलोमीटर है, मैनू उतों आंदा जिड़े के 3 तो 4 मिनट लगने चाहिए सी, मैनू लग गए ने 27 मिनट, और 4 रस्त्या रोक के सानू गाइड या मिस गाइड मीनस अपने अपने पुलिस बहुत सारी है। अज मैं कहांगा पिछले 2 दिन नालों पुलिस दा वतीरा बहुत चंगा सी, पिछले 2 दिन भावें वह CRPF सी, भावें वह रैपिड एक्शन फोर्स सी, या दिल्ली पुलिस और दूसरे पासे UP पुलिस, वह होस्टाइल सन, अज मैं कहांगा होस्टाइल नहीं सन। बट मैनू एक चीज़ याद आती है, अमृतसर तो जदों असी वाघा बॉर्डर वल जांदे सी ना, ते ऐदां आंदा सी कि फर्स्ट लाइन ऑफ डिफेंस, सैकेंड लाइन ऑफ डिफेंस, ते फिर बिल्कुल जड़ा है राइट जिथे कि तुसी तुहाडी कंडियाली तार शुरू हो जांदी सी ते तुहानू अगे नहीं सी जाण दित्ता जांदा। अज इस तरह लगता है कि तीनों थां ते, भावें वह गाजीपुर होवे, सिंघू बॉर्डर होवे और टिकरी बॉर्डर होवे, उन्हां सारी थावां ते जिस तरह नाल ये लेयर्स तीन लगाईयां ने, और असी अपने नैशनल हाईवेज़ नूं पुट के उन्होंने पहला कंक्रीट पा के, कंक्रीट जंगल असी होर तरह भी बना रहे हो, मैं तुहानूं दस दूंगा, ऑल ओवर इंडिया कंक्रीट जंगल बन रहे ने, जिहड़ियां ये अलॉटमेंट हो रही हैं, बजट विच भी आया, एक सैकंड लवांगा, बजट विच भी आया कि जनाब असी जिहड़ा है इंफ्रास्ट्रक्चर किसानों वाला इंफ्रास्ट्रक्चर
ਉਹਨਾਂ ਤੇ ਪਿਛਲੇ ਸਾਲ 75,000 ਕਰੋੜ ਸੀ, 65,000 ਕਰੋੜ ਹੈ, ਉਹਦੇ ਵਿੱਚ ਕੀ ਬਣ ਰਿਹਾ? ਉਹ ਪੈਸਾ ਜਿਹੜਾ ਹੈ ਉਹ ਸਾਡੇ ਕੋਲਡ ਸਟੋਰੇਜਿਸ ਲਈ, ਵੇਅਰ ਹਾਊਸਿੰਗ ਲਈ, ਔਰ ਉਹੀ ਪੈਸਾ ਸਾਡੀਆਂ ਏਅਰ ਕੰਡੀਸ਼ਨ ਮੰਡੀਆਂ ਜਿਹੜੀਆਂ ਕਿ ਪ੍ਰਾਈਵੇਟ ਹੋਣਗੀਆਂ, ਇਹ ਸਾਰੇ ਪਾਸੇ ਜਿਹੜੇ ਨੇ ਕੁਛ ਸਾਨੂੰ ਇਸ ਤਰ੍ਹਾਂ ਦਾ ਅੰਦਾਜ਼ਾ ਲੱਗਦਾ ਕਿ ਅਸੀਂ ਆਪਸ ਦੇ ਵਿੱਚ ਦੋ ਧਿਰਾਂ ਹੋ ਗਈਆਂ, ਅਤੇ ਜਦੋਂ ਕਿ 100% ਅਸੀਂ ਇੰਡੀਅਨ ਹਾਂ ਅਤੇ 100% ਸਾਡੇ ਰੂਲਰਸ ਇੰਡੀਅਨ ਨੇ, ਫਿਰ ਇਹ ਕਿੱਲਾ ਕਿਉਂ? ਬਹੁਤ ਸਿੱਧੀ ਜਿਹੀ ਗੱਲ ਹੈ ਕਿ ਇਹ ਕਿੱਲਾ ਜੇ ਤੁਸੀਂ ਟਰੈਕਟਰ ਮਾਰਚ ਤੋਂ ਬਾਅਦ ਬਣਾਇਆ, ਤਾਂ ਮੈਂ ਛੋਟੀ ਜਿਹੀ ਗੱਲ 'ਚ ਖਤਮ ਕਰ ਦਿਆਂਗਾ ਕਿ ਟਰੈਕਟਰ ਮਾਰਚ ਜਿਹੜੀ ਸੀ, ਜਿਹੜੀ ਲਾਲ ਕਿਲ੍ਹੇ 'ਤੇ ਗਈ, ਉਹਨੂੰ ਰੋਕਿਆ ਜਾ ਸਕਦਾ ਸੀ, ਉਹਨੂੰ ਤਾਂ ਪਲੈਨ ਕਰਕੇ ਸਮੇਂ ਤੋਂ ਪਹਿਲਾਂ ਲਾਲ ਕਿਲ੍ਹੇ 'ਚ ਪਹੁੰਚਾਇਆ ਗਿਆ, ਲੇਕਿਨ ਅਸੀਂ 2 ਲੱਖ ਟਰੈਕਟਰ ਉਹ ਨਹੀਂ ਦਿਖਾਏ ਜਿਹੜੇ ਕਿ ਆਪਣੇ ਰੂਟ 'ਤੇ ਚੱਲਦੇ ਰਹੇ, ਅਗਲੇ ਦਿਨ 12-1 ਵਜੇ ਤੱਕ ਚੱਲਦੇ ਰਹੇ। ਪ੍ਰਸਵਨਾਸ਼ ਇੱਕ ਲਾਈਨ ਦੇ ਵਿੱਚ ਜਵਾਬ ਦੇ ਦਿਓ ਸਰ, ਇਹ ਰਾਸ਼ਟਰਵਾਦ ਦੇ ਏਜੰਡੇ ਵਾਲੀਆਂ ਕਿੱਲਾਂ ਸਰ? ਮੈਂ ਇਹਨੂੰ ਕਹਾਂਗਾ ਜੀ, ਇਹ ਕਿੱਲਾਂ ਤੁਸੀਂ ਆਪਣੇ ਫੈਡਰਲ ਸਟਰਕਚਰ 'ਚ ਲਗਾ ਰਹੇ ਹੋ, ਜਦੋਂ ਕਿ ਫੈਡਰਲ ਇੰਡੀਆ ਐਜ਼ ਅ ਫੈਡਰਲ ਕੰਟਰੀ, ਅਸੀਂ ਡੈਮੋਕ੍ਰੈਟਿਕ ਕਹਿੰਦੇ ਹਾਂ, ਫੈਡਰਲ ਕੰਟਰੀ ਸ਼ੁੱਡ ਬੀ ਸਟਰੋਂਗਰ, ਇਹ ਅਸੀਂ ਆਪਣੇ ਫੈਡਰਲ ਸਟਰਕਚਰ ਦੇ ਵਿੱਚ ਕਿੱਲਾ ਲਗਾ ਰਹੇ। ਠੀਕ ਹੈ ਹਰਜੀਤ ਭੁੱਲਰ, ਤੁਹਾਡੇ ਲਈ ਇਹ ਸਵਾਲ ਬੜੇ ਬੜੇ ਔਖੇ ਹੋ ਸਕਦੇ ਹਰਜੀਤ ਭੁੱਲਰ, ਪਰ ਮੈਨੂੰ ਦੱਸੋ ਸਰ, ਕਿੱਲਾਂ ਕਿਉਂ ਲਾਈਆਂ ਗਈਆਂ ਉੱਥੇ? ਦੇਖੋ ਇਸ ਤਰ੍ਹਾਂ ਹੈਗਾ ਕਿ ਜੋ 26 ਤਰੀਕ ਨੂੰ ਉੱਥੇ ਘਟਨਾਕ੍ਰਮ ਹੋਇਆ ਹੈ, ਉਸ ਤੋਂ ਬਾਅਦ ਵਿੱਚ ਪੁਲਿਸ ਦਾ ਜੋ ਬੇਵਸੀ ਨਜ਼ਰ ਆਈ ਉੱਥੇ, ਔਰ ਅੱਜ ਦੁਬਾਰਾ ਫਿਰ ਬੇਵਸੀ ਨਜ਼ਰ ਆ ਰਹੀ ਹੈ ਕਿ ਅੱਜ ਕਿੱਲਾਂ ਲਾਉਣੀਆਂ ਪੈ ਰਹੀਆਂ ਉਹਨਾਂ ਨੂੰ। ਮੈਂ ਪਹਿਲਾਂ ਵੀ ਇੱਕ ਚੈਨਲ ਤੇ ਕਿਹਾ ਹੈਗਾ ਔਰ 2-3 ਵਾਰੀ ਕਿਹਾ ਹੈ ਕਿ ਦਿੱਲੀ ਦੇ ਪੁਲਿਸ ਕਮਿਸ਼ਨਰ ਦਾ ਕੀ ਇੰਨਾ ਵੱਡਾ ਫੇਲੀਅਰ ਹੋ ਗਿਆ ਹੈ ਕਿ ਪਹਿਲਾਂ ਵੀ ਦੰਗੇ ਫਸਾਦ ਹੋਏ, ਕੰਟਰੋਲ ਨਹੀਂ ਕਰ ਸਕੇ, ਔਰ ਹੁਣ ਉਦਨ ਲਾਲ ਕਿਲ੍ਹੇ ਉੱਤੇ ਜੋ ਕੁਛ ਵੀ ਹੋਇਆ ਉਹਨੂੰ ਕੰਟਰੋਲ ਨਹੀਂ ਕਰ ਸਕੇ, ਜਾਂ ਜੋ ਵੀ ਉਹਨਾਂ ਦਾ ਉੱਥੇ ਵਤੀਰਾ ਰਿਹਾ, ਔਰ ਅੱਜ ਅਗਰ ਇਹ ਸਭ ਕੁਛ ਕੀਤਾ ਜਾ ਰਿਹਾ, ਕਿਤਨਾ ਕਿਤੇ ਦਿੱਲੀ ਪੁਲਿਸ ਦੇ ਜਿਹੜੇ ਉੱਪਰਲੇ ਅਫਸਰ ਨੇ ਉਹਨਾਂ ਦਾ ਕਿਤਨਾ ਕੁ ਫੇਲੀਅਰ ਹੈਗਾ। ਔਰ ਮੇਰੀ ਤੇ ਹੋਮ ਮਿਨਿਸਟਰ ਸਾਹਿਬ ਤੋਂ ਸਿੱਧੇ ਤੌਰ ਤੇ ਮੰਗ ਹੈਗੀ ਹੈ ਵੀ ਜਾਂ ਤੇ ਤੁਸੀਂ ਉੱਥੇ ਢਾਂਚਾ ਐਸਾ ਲੈ ਕੇ ਆਓ ਅਫਸਰਾਂ ਦਾ, ਜਿਹੜਾ ਇਹਨਾਂ ਲੋਕਾਂ ਨੂੰ ਸਮਝਾ ਸਕੇ, ਜਾਂ ਜਿਹਦੇ ਕੋਲ ਇੰਨਾ ਕੁ ਦਿਮਾਗੀ ਤੌਰ ਦੇ ਉੱਤੇ ਸਟਰੋਂਗ ਹੋਏ ਕਿ ਜਿਹੜਾ ਇਹ ਸਾਰੀ ਚੀਜ਼ ਨੂੰ ਕੰਟਰੋਲ ਕਰ ਸਕੇ। ਪੁੱਲਰ ਸਾਹਿਬ ਮੇਰਾ ਸਵਾਲ ਵੀ ਲੈ ਲਓ ਸਰ, ਇਹ ਬੀਜੇਪੀ ਦੇ ਪੁੱਲਰ ਬੋਲਦੇ ਪਏ ਆ ਜਾਂ ਸੰਘ ਦੇ ਪੁੱਲਰ ਬੋਲਦੇ ਪਏ ਆ? ਦੇਖੋ ਮੈਂ ਭਾਰਤੀ ਕਿਸਾਨ ਸੰਘ ਦੇ ਤੌਰ ਦੇ ਉੱਤੇ ਗੱਲ ਕਰ ਰਿਹਾ, ਔਰ ਮੈਂ ਇਹ ਬੜਾ ਸਪਸ਼ਟ ਜਿਹਾ ਕਹਿਣਾ ਚਾਹੁੰਦਾ ਕਿ ਭਾਰਤੀ ਕਿਸਾਨ ਸੰਘ ਨੇ ਵੀ ਜਿਹੜੇ 4-5 ਪਹਿਲਾਂ ਵੀ ਆਪਣੀ ਗੱਲ ਹੋਈ ਹੈ ਕਿ ਚੀਜ਼ਾਂ ਮੰਗੀਆਂ ਸੀਗੀਆਂ, ਔਰ ਕਿਸਾਨ ਅੰਦੋਲਨ ਤੋਂ ਪਹਿਲਾਂ ਡਿਮਾਂਡ ਕੀਤੀਆਂ ਸੀ। ਅਸੀਂ ਆਪਣਾ ਪੱਤਰਕ ਵੀ ਲਿਖ ਕੇ ਭੇਜਿਆ ਜਿਹੜੇ ਸਾਡੇ ਕ੍ਰਿਸ਼ੀ ਮੰਤਰੀ ਸੀ ਉਹਨਾਂ ਨੂੰ, ਪ੍ਰਧਾਨ ਮੰਤਰੀ ਨੂੰ ਵੀ, ਔਰ ਹੋਮ ਮਿਨਿਸਟਰ ਸਾਹਿਬ ਨੂੰ ਵੀ, ਔਰ 26 ਜਨਵਰੀ ਤੋਂ ਪਹਿਲਾਂ ਵੀ ਅਸੀਂ ਫਿਰ ਦੁਬਾਰਾ ਲਿਖ ਕੇ ਭੇਜਿਆ ਕਿ ਉਸ ਤੋਂ ਪਹਿਲਾਂ ਤੁਸੀਂ ਅਸੀਂ ਨੂੰ ਐਲਾਨ ਕਰੋ ਵੀ 26 ਤਰੀਕ ਨੂੰ ਐਲਾਨ ਹੋਏ ਕਿ ਤੁਸੀਂ ਆ ਜਿਹੜਾ ਸੋਧਾਂ ਸੀਗੀਆਂ ਇਹਨਾਂ ਨੂੰ ਕਰ ਦਿੱਤਾ ਹੈਗਾ, ਲੇਕਿਨ ਨਹੀਂ ਹੋਈਆਂ। ਉਹ ਭਾਰਤੀ ਕਿਸਾਨ ਸੰਘ ਉੱਥੋਂ ਤੱਕ ਨਾਲ ਹੈ ਕਿਸਾਨਾਂ ਦੇ ਅੰਦੋਲਨ ਦੇ ਵਿੱਚ, ਜਦੋਂ ਤੱਕ ਕੋਈ ਦੰਗਾ ਫਸਾਦ ਨਾ ਹੋਵੇ, ਕੋਈ ਗਲਤ ਤਰੀਕਾ ਜਿਹੜਾ ਹੈ ਅਪਣਾਇਆ ਨਾ ਜਾਵੇ, ਅੰਦੋਲਨ ਦੇ ਹੀ ਨਾਲ ਹੈ, ਲੇਕਿਨ ਅੰਦੋਲਨ ਦੇ ਬਾਹਰ ਉਸ ਟਾਈਮ ਹੈ ਜਦੋਂ ਉਹਨੂੰ ਗਲਤ ਤਰੀਕੇ ਨਾਲ ਜਿਹੜਾ ਹੈਗਾ ਕਿ ਪੱਖ ਜਾ ਕੇ ਪੇਸ਼ ਕੀਤਾ ਜਾਊਗਾ। ਭਾਰਤੀ ਕਿਸਾਨ ਸੰਘ ਧਰਨੇ ਤੇ ਜਾ ਕੇ ਬੈਠ ਸਕਦਾ? ਦੇਖੋ ਇਸ ਤਰ੍ਹਾਂ ਹੈ ਕਿ ਭਾਰਤੀ ਕਿਸਾਨ ਸੰਘ ਆਪਣੇ ਤੌਰ ਦੇ ਉੱਤੇ ਕੰਮ ਕਰ ਰਿਹਾ ਹੈ, ਜ਼ਿਲ੍ਹਾ ਪੱਧਰ ਦੇ ਉੱਤੇ ਹਰ ਕਿਸੇ ਦੇ ਕੋਲੋਂ ਚਿੱਠੀਆਂ ਜਿਹੜੀਆਂ ਹੈਗੀਆਂ ਨੇ, ਪੱਤਰਕ ਜਿਹੜੇ ਸੀਗੇ ਉਹ ਮੇਲ ਕੀਤੇ ਗਏ ਨੇ 26 ਤਰੀਕ ਤੋਂ ਪਹਿਲਾਂ ਦੁਬਾਰਾ ਫਿਰ ਕ੍ਰਿਸ਼ੀ ਮੰਤਰੀ ਨੂੰ ਕਿ ਇਹ ਜਿਹੜਾ ਹੈਗਾ ਅਮੈਂਡਮੈਂਟ ਕੀਤੀ ਜਾਵੇ। ਜਦੋਂ ਤੱਕ ਅਮੈਂਡਮੈਂਟ ਦੀ ਗੱਲ ਚੱਲ ਰਹੀ ਸੀਗੀ ਅਸੀਂ ਬਿਲਕੁਲ ਨਾਲ ਸੀਗੇ, ਅਸੀਂ ਧਰਨੇ ਤੇ ਹੀ ਬਹਿੰਦੇ, ਲੇਕਿਨ ਜਦੋਂ ਉਹ ਬਿਲਕੁਲ ਹੀ ਚੇਂਜ ਹੋ ਗਿਆ, ਟਵਿਸਟ ਹੀ ਕਰਤਾ ਦਿੱਲੀ ਜਾ ਕੇ, ਤੁਸੀਂ ਆਪ ਦੇਖੋ ਜਦੋਂ ਪੰਜਾਬ ਸੀਗੇ, ਪੰਜਾਬ ਦੇ ਸਿਰਫ 5 ਮੰਗਾਂ ਸੀਗੀਆਂ, ਦਿੱਲੀ ਬਾਰਡਰ ਤੇ ਪਹੁੰਚ ਕੇ 11 ਹੋ ਗਈਆਂ, ਔਰ ਜਦੋਂ ਕ੍ਰਿਸ਼ੀ ਮੰਤਰੀ ਦੇ ਕਮਰੇ 'ਚ ਪਹੁੰਚ ਗਏ ਉਦੋਂ ਸਿੱਧਾ ਹੋ ਗਿਆ ਜਿਹੜਾ ਰੱਦ ਕਰੋ ਇਹਨੂੰ ਤੁਸੀਂ, ਯੈਸ ਔਰ ਨੋ ਦਾ ਮਾਮਲਾ ਆ ਗਿਆ। ਅਸੀਂ ਕਿਸਾਨਾਂ ਦੇ ਮਾਮਲੇ 'ਚ ਨਾਲ ਹੈ, ਲੇਕਿਨ ਜੋ ਸੋਧ ਕਰਕੇ ਜੋ ਹੱਲ ਹੋ ਸਕਦਾ ਹੈ ਆਪਾਂ ਉਹ 'ਚ ਕਰਨ ਨੂੰ ਕਿਉਂ ਨਹੀਂ ਤਿਆਰ ਹੈਗੇ? ਰੱਦ ਕਰਨ ਦੇ ਨਾਲ ਨਹੀਂ, ਤੁਸੀਂ ਰੱਦ ਨਹੀਂ ਚਾਹੀਦੇ, ਸੋਧਾਂ ਚਾਹੀਦੀਆਂ। ਦੇਖੋ ਦੇਖੋ ਇਹਦੇ 'ਚ ਇੱਕ ਬਹੁਤ ਵੱਡਾ ਜਿਹੜਾ ਨੁਕਤਾ ਹੈਗਾ ਹੈ, ਜਿੰਨੇ ਵੀ ਤੁਸੀਂ ਪਿਛਲੇ ਕਿਸਾਨ ਅੰਦੋਲਨ ਦੇਖ ਲਓ ਤੁਸੀਂ, ਚਾਹੇ ਉਹ 1947 ਤੋਂ ਪਹਿਲਾਂ ਲੈ ਲਓ ਸਰ ਛੋਟੂ ਰਾਮ ਤੋਂ ਲੈ ਕੇ, ਚਾਹੇ ਉਹ ਟਕੈਤ ਜੀ ਨੇ ਕੀਤੇ, ਚੌਧਰੀ ਚਰਨ ਸਿੰਘ ਉਹਨਾਂ ਨੇ ਕੀਤੇ, ਚਾਹੇ ਚੌਧਰੀ ਦੇਵੀ ਲਾਲ ਉਹਨਾਂ ਨੇ ਕੀਤੇ, ਜਾਂ ਸਦਾ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੇ ਕੀਤੇ ਹੋਣਗੇ, ਇੱਕ ਸਿੰਗਲ ਲੀਡਰ ਹੁੰਦਾ ਸੀਗਾ ਜਿਹੜਾ ਜਾ ਕੇ ਸੈਂਟਰ ਗਵਰਨਮੈਂਟ ਨਾਲ ਗੱਲ ਕਰਦਾ ਸੀ। ਅੱਜ 40 ਲੋਕ ਜਾ ਕੇ ਗੱਲ ਕਰਦੇ ਨੇ, ਔਰ ਉਸ ਤੋਂ ਬਾਅਦ ਵੀ ਐਸੇ ਲੋਕ ਵੀ ਜਿਹੜੇ ਕਹਿੰਦੇ ਅਸੀਂ ਗੱਲ ਕਰਨ ਗਏ ਨਹੀਂ ਸੀ ਤੇ ਬਾਹਰ ਸੀਗੇ, ਇਸ ਕਰਕੇ ਅਸੀਂ ਲਾਲ ਕਿਲ੍ਹੇ ਤੇ ਪਹੁੰਚ ਗਏ। ਕਿੰਨੇ ਲੋਕ ਗੱਲ ਕਰਨਗੇ? ਨਹੀਂ, 40 ਜਾਣੇ ਜਾਂ ਭੁੱਲਰ ਸਾਹਿਬ 40 ਜਾਣੇ ਡੈਮੋਕ੍ਰੇਸੀ ਨੂੰ ਨਹੀਂ ਦਰਸਾਉਂਦੇ ਕਿ ਤੁਸੀਂ ਡੈਮੋਕ੍ਰੇਸੀ ਦਾ ਚਾਹੁੰਦੇ ਹੋ ਕਿ ਮਰਡਰ ਹੋਵੇ?
ਨਹੀਂ ਡੈਮੋਕ੍ਰੇਸੀ ਨੂੰ ਜਿਹੜਾ ਬਾਕੀ ਜਿਹੜੇ ਤਿੰਨ ਸੀਗੇ ਬਾਹਰ ਹੁਣ ਜਿਹਨੂੰ ਪੰਡੂ ਤੇ ਪੰਦੇਰ ਜਿਹੜੇ ਨੇ ਉਹ ਕਹਿੰਦੇ ਇਹਦੇ ਵਿੱਚ ਸੀਗੇ ਨਹੀਂ ਮੀਟਿੰਗਾਂ ਦੇ ਮੈਂ ਆ ਰਿਹਾ ਪ੍ਰੈਸ ਨਾਲ ਅਸੀਂ ਮੀਟਿੰਗਾਂ ਸੀਗੇ ਹੀ ਨਹੀਂ ਇਸ ਕਰਕੇ ਲਾਲ ਕਿਲੇ ਪਹੁੰਚ ਗਏ ਮਤਲਬ ਇਹ ਤੇ ਕੋਈ ਸਰ ਲਾਲ ਕਿਲੇ ਕੌਣ ਪਹੁੰਚਿਆ ਸਰ ਲਾਲ ਕਿਲੇ ਕੌਣ ਪਹੁੰਚਿਆ ਸਰ ਲਾਲ ਕਿਲਾ ਤਾਂ ਝੰਡਾ ਬਣ ਗਿਆ ਸਰ ਇਹ ਜੋ ਲੋਕ ਨੇ ਉਹ ਬਾਹਰ ਰਹਿਣਗੇ ਨਾ ਹਾਂ ਉਹਨਾਂ ਦਾ ਹੱਲ ਕੀ ਹੈ ਲਾਲ ਕਿਲੇ ਕੌਣ ਪਹੁੰਚਿਆ ਬੁੱਲਰ ਸਾਹਿਬ ਮੈਨੂੰ ਉਹ ਤਾਂ ਦੱਸੋ ਨਾ ਨਾਮ ਲਓ ਕਿਹੜੀ ਜਥੇਬੰਦੀ ਪਹੁੰਚੀ ਉੱਥੇ ਲਾਲ ਕਿਲੇ ਦੇਖੋ ਜੀ ਦੇਖੋ ਜੀ ਲਾਲ ਕਿਲੇ ਵਾਸਤੇ ਜਿਨ੍ਹਾਂ ਲੋਕਾਂ ਨੇ ਮਾਰਚ ਕੀਤਾ ਇਹ ਕੋਈ ਕਿਸੇ ਛੁਪਿਆ ਨਹੀਂ ਹੋਇਆ ਹੈਗਾ ਬਾਰ ਬਾਰ ਸਾਰੀ ਕਿਸਾਨ ਜਥੇਬੰਦੀਆਂ ਨੇ ਵੀ ਔਰ ਪੰਦੇਰ ਹੋਣਾ ਨੇ ਔਰ ਤੜੇ ਪੰਨੂ ਹੋਣਾ ਨੇ ਮੰਨਿਆ ਕਿ ਅਸੀਂ ਲੈ ਕੇ ਗਏ ਉੱਥੇ ਬਿਲਕੁਲ ਔਰ ਅਗਰ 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 ਤੇ ਚੱਕ ਕੇ ਅੰਦਰ ਕਿਉਂ ਨਹੀਂ ਦਿੰਦੇ ਸਰ ਉਹਨਾਂ ਨੂੰ ਉਹ ਲੋਕ ਵੱਖ ਹੋ ਕੇ ਚੱਲ ਰਹੇ ਆ ਕਿਹਦੇ ਕਿਹਦੇ ਗੱਲ ਕਰੀ ਸੰਡ ਕੇ ਪੁੱਲਰ ਸਾਹਿਬ ਚੱਕ ਕੇ ਅੰਦਰ ਕਿਉਂ ਨਹੀਂ ਦਿੰਦੇ ਉਹਨਾਂ ਨੂੰ ਮੈਂ ਉਹਨਾਂ ਦਾ ਜਵਾਬ ਦਿੰਨਾ ਜੀ ਹਾਂ ਹਾਂਜੀ ਬੋਲੋ ਪ੍ਰੈਸ ਅਵਨਾਸ਼ ਬੋਲੋ ਦੇਖੋ ਜਨਾਬ ਪਹਿਲੀ ਗੱਲ ਜਿਹੜੀ ਹੈ ਜੇ ਲਾਲ ਕਿਲੇ ਦੀ ਗੱਲ ਕਰੀਏ ਤੇ ਸਾਨੂੰ ਬਹੁਤ ਕਲੀਅਰਲੀ ਪਤਾ ਹੈ ਹੁਣ ਪ੍ਰੂਫ ਵੀ ਹੋ ਗਿਆ ਭਾਵੇਂ ਉਹ ਦੀਪ ਸਿੱਧੂ ਹੋਵੇ ਭਾਵੇਂ ਲੱਖਾ ਸਦਾਣਾ ਹੋਵੇ ਉਹਦੇ ਨਾਲ ਨਾਲ ਪੰਨੂ ਤੇ ਪੰਦੇਰ ਐਲੀਜੀਅੰਸ ਜਿਹੜੀ ਹੈ ਆਈਦਰ ਵਿਦ ਬੀਜੇਪੀ ਔਰ ਵਿਦ ਰਾਸ਼ਟਰੀ ਸਿੱਖ ਸੰਗਤ ਜਿਹੜਾ ਬੰਦਾ ਜਿਹਨੇ ਉਹ ਚਲਾਇਆ ਨਿਸ਼ਾਨ ਸਾਹਿਬ ਉਹ ਵੀ ਰਾਸ਼ਟਰੀ ਸਿੱਖ ਸੰਗਤ ਦਾ ਮੈਂਬਰ ਸੀ ਅਸੀਂ ਸਿਰਫ ਇੱਕ ਡਰਾਮਾ ਰਚਿਆ ਜਿਸ ਡਰਾਮੇ ਤੋਂ ਇਹਨਾਂ ਦਾ ਨਾਮ ਬਦਨਾਮ ਹੋ ਜੇ 62 ਦਿਨ ਬਿਲਕੁਲ ਸ਼ਾਂਤੀ ਨਾਲ ਨਿਕਲਦੇ ਹੈ ਐਂਡ ਸਡਨਲੀ ਤੁਸੀਂ ਇੱਕ ਇਹੋ ਜਿਹਾ ਟਵਿਸਟ ਮਾਸਟਰ ਸਟ੍ਰੋਕ ਦਿੰਦੇ ਹੋ ਜਿਹਦੇ ਨਾਲ ਸਾਰਾ ਕੁਝ ਹੁੰਦਾ ਹੈ ਅੱਜ ਰਸ ਪਾਣੀ ਬਣਦਾ ਹੈ ਅੱਜ ਤਾਰਾਂ ਲੱਗੀਆਂ ਹੋਈਆਂ ਨੇ ਅੱਜ ਇਸ ਤਰ੍ਹਾਂ ਲੱਗਦਾ ਹੈ ਕਿ ਸ਼ਾਇਦ ਦੇਸ਼ਾਂ ਦੇ ਮੈਂ ਬਹੁਤ ਕਲੀਅਰ ਬੋਲ ਰਿਹਾ ਕਿ ਅੱਜ ਇਸ ਤਰ੍ਹਾਂ ਲੱਗਦਾ ਸੀ ਕਿ ਇਹ ਏਰੀਆ ਤੁਹਾਡੇ ਲਈ ਅੱਜ ਵੀ ਟਿਕਰੀ ਤੋਂ 325 ਬੰਦਾ ਜਿਹੜਾ ਉਹ ਆਇਆ 2 ਕਿਲੋਮੀਟਰ ਪਹਿਲਾਂ ਟਰੈਕਟਰ ਰੋਕੇ ਨੇ ਉਸ ਤੋਂ ਬਾਅਦ ਪੈਦਲ ਮਾਰਚ ਲਈ ਵੀ ਉਹਨਾਂ ਨੂੰ 3 ਵੱਖਰੇ ਵੱਖਰੇ ਦਸਤਿਆਂ ਤੋਂ ਪਹੁੰਚਣ ਦਿੱਤਾ ਗਿਆ ਤੁਸੀਂ ਕਹਿੰਦੇ ਹੋ ਕਿ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ ਲੇਕਿਨ ਪ੍ਰੋਟੈਸਟ ਕਰਨ ਦੀ ਥਾਂ ਤੇ ਜਾਣ ਲਈ ਅਸੀਂ ਜਿਹੜੇ ਹੈ ਅਸੀਂ ਲੋਕਾਂ ਨੂੰ ਧੱਕੇ ਮਾਰ ਰਹੇ ਹਾਂ ਔਰ ਰਸ ਪਾਣੀ ਬੰਦ ਕਰਨ ਲਈ ਇਸ ਵੇਲੇ ਸਿੰਘੂ ਬਾਰਡਰ ਤੇ ਬਿਲਕੁਲ ਲੋਕਾਂ ਨੂੰ ਰਸ ਪਾਣੀ ਪ੍ਰੋਪਰ ਨਹੀਂ ਮਿਲ ਰਿਹਾ ਜੀ ਟੀਕਰੀ ਵਾਲੇ ਅੱਜ ਇਸੇ ਲਈ ਗਾਜ਼ੀਪੁਰ ਆਏ ਹੋਏ ਸਨ ਠੀਕ ਹੈ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਦਿੱਲੀ ਤੇ ਡੈਮੋਕ੍ਰੇਸੀ ਵਿਚਾਲੇ ਕਿੱਲਾਂ ਕਿਉਂ ਹੈ ਇਹ ਸਾਡਾ ਸਵਾਲ ਹੈ ਅਤੇ ਇਹ ਕਿੱਲਾਂ ਦੇ ਵਿਚਾਲੇ ਲਾਲ ਕਿਲੇ ਦਾ ਝੰਡਾ ਖੜਾ ਕੀਤਾ ਜਾ ਰਿਹਾ ਵਾਪਸ ਆ ਰਿਹਾ ਕਾਰਪੋਰੇਟਸ ਖਿਲਾਫ਼ ਕਿਸਾਨਾਂ ਦੇ ਸੰਘਰਸ਼ ਵਿੱਚ ਕਿੱਲਾਂ ਠੋਕ ਕੇ ਲੋਕਤੰਤਰ ਨੂੰ ਕਿਹੜੇ ਰਾਹ 'ਤੇ ਪਾਇਆ ਜਾ ਰਿਹਾ ਰਾਣਾ ਬਲਜੀਤ ਸਿੰਘ ਚਹਿਲ ਤੁਸੀਂ ਆਪਸ ਵਿੱਚ ਇੱਕ ਦੂਜੇ ਦੇ ਇਲਜ਼ਾਮ ਲਾਈ ਜਾਂਦੇ ਹੋ ਕਾਂਗਰਸ ਤੁਹਾਡੇ 'ਤੇ ਲਾ ਰਹੀ ਹੈ ਆਮ ਆਦਮੀ ਪਾਰਟੀ ਇੱਧਰ ਲਾ ਰਹੀ ਹੈ ਰਾਣਾ ਬਲਜੀਤ ਸਿੰਘ ਚਹਿਲ ਮੈਂ ਆਮ ਆਦਮੀ ਪਾਰਟੀ ਵਾਲਾ ਸਵਾਲ ਹੀ ਤੁਹਾਡੇ ਤੋਂ ਲੈ ਰਿਹਾ ਆਮ ਆਦਮੀ ਪਾਰਟੀ ਕਹਿ ਰਹੀ ਹੈ ਤੁਸੀਂ ਸਰ ਸਿਕਿਉਰਿਟੀ ਬੰਦੋਬਸਤ ਉੱਥੇ ਕਰ ਦਿਓ ਕਿਸਾਨਾਂ ਲਈ ਰਾਣਾ ਬਲਜੀਤ ਸਿੰਘ ਚਹਿਲ ਇਹ ਆਮ ਆਦਮੀ ਪਾਰਟੀ ਸਹੀ ਤੁਹਾਡੇ ਅੱਗੇ ਪੇਸ਼ਕਸ਼ ਰੱਖ ਰਹੀ ਹੈ ਜਾਂ ਇਹ ਪੋਲਿਟਿਕਸ ਕਰਦੀ ਪਈ ਜਾਂ ਪੋਲਿਟਿਕਸ ਤੁਸੀਂ ਕਰਦੇ ਪਿਓ ਗੱਲ ਸੁਣੋ ਜੀ ਜਿਹੜੀ ਗੱਲ ਇਹ ਗੱਲ ਕਰ ਰਹੀ ਹੈ ਸਭ ਤੋਂ ਪਹਿਲਾਂ ਵੀ ਜੇ ਸਿਕਿਉਰਿਟੀ ਦੀ ਗੱਲ ਹੈ ਐਸ ਪਰ ਐਸ ਲਾਜ਼ ਇਹ ਹੋ ਹੀ ਨਹੀਂ ਸਕਦਾ ਉੱਥੇ ਕਿ ਅਸੀਂ ਸਿਕਿਉਰਿਟੀ ਡਿਪਲੋਏ ਕਰ ਦਈਏ ਕੋਈ ਆਊਟ ਆਫ ਦਾ ਵੇ ਜਾ ਕੇ ਕੰਮ ਹੋ ਸਕਦਾ ਜਿਹੜਾ ਕੰਮ ਉੱਥੇ ਬਹਿ ਕੇ ਦਿੱਲੀ ਦੇ ਵਿੱਚ ਦਿੱਲੀ ਸਰਕਾਰ ਦੇ ਵਿੱਚ ਕਰ ਸਕਦੀ ਆ ਕੇਜਰੀਵਾਲ ਸਾਹਿਬ ਕਰ ਸਕਦੇ ਆ ਉਹ ਇਹ ਕਾਂਗਰਸ ਨੂੰ ਕਹਿ ਰਹੇ ਕਰ ਦਿਓ ਪਰ ਸਾਡੇ ਵੀ ਚਾਹੇ ਐਮ ਪੀ ਨੇ ਰਾਜ ਸਭਾ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੇ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਮੰਗ ਕੀਤੀ ਸੀ ਕਿ ਕੈਪਟਨ ਸਾਹਿਬ ਤੁਸੀਂ ਉੱਥੇ ਕਿਵੇਂ ਨਾ ਕਿਵੇਂ ਆਊਟ ਆਫ ਦੀ ਵੇ ਜਾ ਕੇ ਹੋ ਨਹੀਂ ਸਕਦਾ ਪਰ ਜੇ ਕਰ ਸਕਦੇ ਹੋ ਤਾਂ ਕਰ ਦਿਓ ਤਾਂ ਜੋ ਕਿਸਾਨਾਂ ਦੀ ਸਿਕਿਉਰਿਟੀ ਆ ਉਹਦੇ ਉੱਪਰ ਕੋਈ ਸਾਨੂੰ ਪੁਖਤਾ ਇੰਤਜ਼ਾਮਾਤ ਹੋ ਜਾਣ ਪਰ ਤੁਸੀਂ ਦੇਖੋ ਵੀ ਦਿੱਲੀ ਦੇ ਵਿੱਚ ਬਹਿ ਕੇ ਦਿੱਲੀ ਜੋ ਕੰਮ ਹੋ ਸਕਦਾ ਦਿੱਲੀ ਸਰਕਾਰ ਕਰ ਸਕਦੀ ਆ ਮੰਗ ਰੱਖ ਸਕਦੀ ਆ ਹੋਮ ਡਿਪਾਰਟਮੈਂਟ ਕੋਲੇ ਉਹ ਪੰਜਾਬ ਸਰਕਾਰ ਨੂੰ ਕਹਿ ਰਹੀ ਆ ਪੰਜਾਬ ਪੁਲਿਸ ਨੂੰ ਕਹਿ ਰਹੀ ਆ ਜੇ ਕਿਤੇ ਥਰੂ ਆਊਟ ਦਾ ਬਾਰਡਰ ਦੇ ਨਾਲ ਥੋੜਾ ਬਹੁਤ ਹੁੰਦਾ ਆਪਣਾ ਜਿਵੇਂ ਸ਼ੰਭੂ ਵਾਲਾ ਬਾਰਡਰ ਲਾ ਲਓ ਉੱਥੇ ਹੁੰਦਾ ਉੱਥੇ ਸਰਕਾਰ ਕਰ ਸਕਦੀ ਪੰਜਾਬ ਦੇ ਵਿੱਚ ਉਹਨਾਂ ਨੇ ਕੀਤੀ ਵੀ ਇਸ ਗੱਲ ਨੂੰ ਜਿੱਥੇ ਜਿੱਥੇ ਧਰਨੇ ਲਏ ਉੱਥੇ ਸਿਕਿਉਰਿਟੀ ਨੂੰ ਲੈ ਕੇ ਚੱਲਿਆ ਵੀ ਪੀਸਫੁਲੀ ਧਰਨੇ ਹੋਣ ਪਰ ਇਹ ਤਾਂ ਮੈਂ ਕਹਿੰਦਾ ਵੀ ਬੜਾ ਬਚਕਾਨਾ ਜਿਹਾ ਇਹਨਾਂ ਨੇ ਮੰਗ ਰੱਖੀ ਆ ਜੋ ਮੰਗ ਇਹ ਪੂਰੀ ਕਰ ਸਕਦੇ ਆ ਉਹ ਕੈਪਟਨ ਸਰਕਾਰ ਨੂੰ ਕਹਿ ਰਿਹਾ ਕਿ ਉਹ ਪੂਰੀ ਕਰ ਦੇਣ ਇਹਦੇ ਸਾਫ਼ ਸਾਰਾ ਦਿਖ ਰਿਹਾ ਕਿ ਰਾਜਨੀਤੀ ਹੈ ਲੀਗਲੀ ਪੋਸੀਬਲ ਨਹੀਂ ਹੈ ਜੀ ਠੀਕ ਠੀਕ ਹੈ ਮਨਿੰਦਰ ਭੁੱਲਰ
ਤੁਸੀਂ ਸਰ ਇਹ ਸ਼ਗੂਫੇ ਕਿਉਂ ਛੱਡੀ ਜਾਂਦੇ ਹੋ ਮਨਜਿੰਦਰ ਭੁੱਲਰ, ਜਿਹੜੀ ਚੀਜ਼ ਪੋਸੀਬਲ ਨਹੀਂ ਹੈਗੀ, ਲੀਗਲੀ ਪੋਸੀਬਲ ਨਹੀਂ ਹੈਗੀ, ਅਸੀਂ ਕਿਉਂ ਇਹੋ ਜਿਹੀਆਂ ਗੱਲਾਂ ਕਰਦੇ ਪਏ ਹਾਂ, ਜਾਂ ਸਿਰਫ ਅਸੀਂ ਇੱਕ ਫੋਟੋ ਖਿਚਾਉਣੀ ਹੈ, ਬਾਈਟ ਦੇਣੀ ਹੈ, ਬਸ ਖਬਰਾਂ 'ਚ ਆਉਣਾ, ਇਹੋ ਜਿਹਾ ਕੁਛ ਕਰਨ ਵਾਸਤੇ ਅਸੀਂ ਇਹੋ ਜਿਹੇ ਬਿਆਨ ਦਿੰਦੇ ਮਨਜਿੰਦਰ ਭੁੱਲਰ? ਕੇਪੀ ਜੀ ਮੈਨੂੰ 2 ਮਿੰਟ ਹੁਣ ਦਿਆ ਜੇ ਰਤਾ, ਮੈਂ ਤੁਹਾਡੀ ਗੱਲ ਨਾਲ ਮੁਤਫਿਕ ਆ ਕਿ ਸਿਆਸੀ ਬੰਦਿਆਂ ਨੇ ਸਿਆਸਤ ਕਰਨੀ ਹੁੰਦੀ ਹੈ, ਉਹਨਾਂ ਦਾ ਮੁੱਢਲਾ ਕੰਮ ਹੈ, ਪਰ ਸਿਆਸਤ ਮੁੱਦਿਆਂ ਤੇ ਕਰਨੀ ਹੁੰਦੀ ਹੈ। ਔਰ ਮੈਂ ਪਹਿਲਾਂ 2-3 ਚੀਜ਼ਾਂ ਤੁਹਾਨੂੰ ਦੱਸਦਾ ਕਿ ਜਿਹੜਾ 30 ਲੱਖ ਕਰੋੜ ਦਾ ਬਜਟ ਹੈ ਉਹਦੇ ਚੋਂ ਖੇਤੀ ਵਾਸਤੇ ਸਿਰਫ 1 ਲੱਖ ਕਰੋੜ ਰੁਪਈਆ, 1 ਲੱਖ 48 ਹਜ਼ਾਰ ਕਰੋੜ ਰੁਪਈਆ। ਕੈਪਟਨ ਅਮਰਿੰਦਰ ਸਿੰਘ ਪ੍ਰਧਾਨ ਮੰਤਰੀ ਨੂੰ ਮਿਲਣ ਤਾਂ ਜਾ ਸਕਦੇ ਆ ਨਾ ਇੱਕ ਵਫਦ ਲੈ ਕੇ, ਇਹੀ ਕੈਪਟਨ ਅਮਰਿੰਦਰ ਸਿੰਘ ਜਦੋਂ 2002 ਚ ਇਹਨਾਂ ਦੀ ਸਰਕਾਰ ਸੀ, ਇਹਨਾਂ ਨੇ ਪ੍ਰਾਈਮ ਮਿਨਿਸਟਰ ਸਾਹਿਬ ਤੋਂ ਟਾਈਮ ਮੰਗਿਆ, ਵਾਜਪਾਈ ਸਾਹਿਬ ਨੇ ਇਹਨਾਂ ਨੂੰ ਸਮਾਂ ਨਹੀਂ ਦਿੱਤਾ, ਇਹਨਾਂ ਨੇ ਉਹਦੇ ਘਰ ਦੇ ਮੂਹਰੇ ਜਾ ਕੇ ਧਰਨਾ ਲਾ ਲਿਆ, ਤਾਂ ਉਹ ਧਰਨੇ ਦੇ ਦਬਾਅ ਹੇਠ ਉਹਨਾਂ ਨੂੰ ਮਿਲਣਾ ਪਿਆ। ਕੀ ਹੁਣ ਪ੍ਰਧਾਨ ਮੁੱਖ ਮੰਤਰੀ ਸਾਹਿਬ ਇੱਕ ਸਟੇਟ ਦੇ ਜਿਹੜੇ ਹੈੱਡ ਨੇ ਇੱਕ ਮੁਲਕ ਦੇ ਹੈੱਡ ਨੂੰ ਜਾ ਕੇ ਇੱਕ ਵਫਦ ਲੈ ਕੇ ਮਿਲ ਨਹੀਂ ਸਕਦੇ? ਔਰ ਦੂਸਰਾ, 24 ਜੂਨ ਨੂੰ ਜਦੋਂ ਆਲ ਪਾਰਟੀ ਮੀਟਿੰਗ ਹੋਈ ਸੀ ਉਦੋਂ ਹੀ ਆਮ ਆਦਮੀ ਪਾਰਟੀ ਨੇ ਕਿਹਾ ਸੀਗਾ ਕਿ ਤੁਸੀਂ ਆਪਾਂ ਇੱਕ ਸਕਾਡ ਲੈ ਕੇ ਇੱਕ ਵਫਦ ਲੈ ਕੇ ਜਿਹੜਾ ਹੈਗਾ ਪ੍ਰਧਾਨ ਮੰਤਰੀ ਦੇ ਨਾਲ ਮੀਟਿੰਗ ਕਰੀ ਆ, ਅਗਰ ਉਦੋਂ ਹੀ ਮੀਟਿੰਗ ਕੀਤੀ ਹੁੰਦੀ ਤਾਂ ਹੋ ਸਕਦਾ ਕਾਫੀ ਹੱਦ ਤੱਕ ਇਹ ਮਸਲਾ ਉਦੋਂ ਹੀ ਸੁਲਝ ਜਾਂਦਾ। ਔਰ ਅਗਲੀ ਗੱਲ ਸੁਣ ਲਓ, ਇੱਕ ਮਿੰਟ ਰਾਣਾ ਚੱਲ ਆ ਰਿਹਾ ਹੈ। ਹਾਂਜੀ ਜੀ ਬੋਲੋ ਬੋਲੋ ਮਨਜਿੰਦਰ ਬੋਲੋ ਬੋਲੋ। ਜਿਹੜੀ ਬੀਜੇਪੀ ਸਰਕਾਰ ਕਹਿ, ਦੇਖੋ ਇਹ ਤਾਂ ਝੂਠ ਦਾ ਪਲੰਦਾ ਹੈਗਾ ਹੀ ਆ। ਬੀਜੇਪੀ ਸਰਕਾਰ ਨੇ ਕਿਹਾ ਸੀ ਕਿ ਪਰਾਲੀ ਵਾਲਾ ਬਿੱਲ ਵੀ ਅਸੀਂ ਰੱਦ ਕਰਨ ਨੂੰ ਤਿਆਰ ਹਾਂ, ਜਿਹੜਾ ਇਲੈਕਟ੍ਰਿਸਿਟੀ ਸੋਧ ਬਿੱਲ 2020 ਹੈ ਉਹ ਵੀ ਅਸੀਂ ਨਹੀਂ ਲੈ ਕੇ ਆਵਾਂਗੇ। ਔਰ ਜਿਹੜੀ ਲਿਸਟ ਜਾਰੀ ਕੀਤੀ ਹੈ ਕਿ ਜਿਹਨਾਂ ਬਿੱਲਾਂ ਦੇ ਉੱਪਰ ਬਹਿਸ ਹੋਣੀ ਆ ਉਹਦੇ 'ਚ ਸਭ ਤੋਂ ਪਹਿਲਾ ਆਈਟਮ ਨੰਬਰ 1 ਜਿਹੜੀ ਹੈਗੀ ਆ ਉਹ ਹੈ ਪਰਾਲੀ ਵਾਲਾ ਬਿੱਲ, ਔਰ ਆਈਟਮ ਨੰਬਰ 29 ਉਹ ਹੈਗਾ ਜਿਹੜਾ ਇਲੈਕਟ੍ਰਿਸਿਟੀ ਸੋਧ ਬਿੱਲ 2020। ਕੋਰੀ ਸਿਆਸਤ ਕੀਤੀ ਆ? ਨਹੀਂ ਬਿਲਕੁਲ ਨੀ ਕਰਦੀ। ਅਗਰ ਤੁਸੀਂ ਦੇਖੋ ਇਹਨਾਂ ਨੇ ਆਪ ਰਾਣਾ ਸਾਹਿਬ ਨੇ ਕਿਹਾ ਕਿ ਟਿਕਰੀ ਔਰ ਗਾਜ਼ੀਪੁਰ ਔਰ ਪਲਵਲ ਵਾਲੇ ਪਾਸੇ ਨਹੀਂ ਸਿਕਿਉਰਿਟੀ ਡਿਪਲੋਏ ਕੀਤੀ ਜਾ ਸਕਦੀ। ਅਗਰ ਸਾਡੇ ਸਿਆਸਤਦਾਨ ਜਦੋਂ ਮੈਂਬਰ ਪਾਰਲੀਮੈਂਟ ਲੋਅਰ ਹਾਊਸ ਅਪਰ ਹਾਊਸ ਤੇ ਜਾਂ ਕੋਈ ਹੋਰ ਦਰਜਾ ਬਦਰਜਾ ਅਸੈਂਬਲੀ ਮੈਂਬਰਸ ਆਪਦੇ ਗਾਰਡਸ ਨੂੰ ਲੈ ਕੇ ਦਿੱਲੀ ਜਾ ਸਕਦੇ ਆ, ਤਾਂ ਫਿਰ ਸਿੰਘੂ ਬਾਰਡਰ ਦੇ ਉੱਪਰ ਸਰ ਮਨਜਿੰਦਰ ਭੁੱਲਰ ਤੁਹਾਨੂੰ ਪਤਾ ਕਿੰਨੇ ਘੰਟੇ ਲਈ ਉਹ ਸਿਕਿਉਰਿਟੀ ਪੰਜਾਬ ਦੀ ਜਿਹੜੀ ਇੱਥੋਂ ਲੈ ਕੇ ਜਾਂਦੇ ਕਿੰਨੇ ਘੰਟੇ ਰੱਖ ਸਕਦੇ ਆ? ਤੁਹਾਨੂੰ ਪਤਾ ਇਸ ਗੱਲ ਦਾ ਸਰ ਕਿੰਨੇ ਘੰਟੇ ਬਾਅਦ ਉਹਨਾਂ ਨੂੰ ਰਿਪੋਰਟ ਕਰਨੀ ਪੈਂਦੀ ਆ ਵੀ ਅਸੀਂ ਸਾਨੂੰ ਇੱਥੇ ਘੰਟੇ ਜ਼ਿਆਦਾ ਲੱਗ ਰਹੇ ਆ, ਉਸ ਬਾਰੇ ਸਪੈਸ਼ਲ ਪਰਮਿਸ਼ਨ ਲੈਣੀ ਪੈਂਦੀ? ਤੁਹਾਨੂੰ ਸਰ ਇਸ ਗੱਲ ਦਾ ਪਤਾ ਮਨਜਿੰਦਰ ਭੁੱਲਰ? ਔਰ ਵਿਦਿਨ ਆ ਬਿਲਡਿੰਗ ਹੁੰਦੀ ਹੈ ਜੀ, ਦੈਟ ਇਜ਼ ਮੈਟਰ ਆਫ ਓਨਲੀ 1 ਸੈਕਿੰਡ। ਇਹ ਤਾਂ ਸਾਰੇ, ਔਰ ਦੇਖੋ ਇਹਨਾਂ ਦੇ ਹੁਣ ਪ੍ਰਤਾਪ ਸਿੰਘ ਬਾਜਵਾ ਇਹਨਾਂ ਦੇ ਆਪਦੇ ਮੈਂਬਰ ਪਾਰਲੀਮੈਂਟ ਨੇ ਔਰ ਸੀਨੀਅਰ ਮੋਸਟ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਵੀ ਸਾਡੀ ਗੱਲ ਨੂੰ ਐਂਡੋਰਸ ਕੀਤਾ ਆ। ਪ੍ਰਤਾਪ ਤੁਸੀਂ ਸਰ ਪ੍ਰਤਾਪ ਸਿੰਘ ਬਾਜਵਾ ਆਮ ਆਦਮੀ ਪਾਰਟੀ ਚਲਾ ਰਹੇ ਆ? ਪ੍ਰਤਾਪ ਸਿੰਘ ਬਾਜਵਾ ਚਲਾ ਰਹੇ ਆ ਆਮ ਆਦਮੀ ਪਾਰਟੀ? ਰਾਣਾ ਵਜੀਰ ਚਹਿਲ ਸਰ, ਕੈਪਟਨ ਅਮਰਿੰਦਰ ਸਿੰਘ ਸਰਬ ਪਾਰਟੀ ਵਫਦ ਦੀ ਅਗਵਾਈ ਕਿਉਂ ਨਹੀਂ ਕਰਦੇ ਸਰ? ਪ੍ਰਧਾਨ ਮੰਤਰੀ ਨੂੰ ਕਿਉਂ ਨਹੀਂ ਮਿਲਣ ਜਾਂਦੇ? ਰਾਣਾ ਵਜੀਰ ਚਹਿਲ ਤੇਰੀ ਗੱਲ ਸੁਣੋ ਕੇਪੀ ਸਾਹਿਬ, ਉਹ ਮੈਂ ਤੁਹਾਨੂੰ ਪਹਿਲਾਂ ਵੀ ਕੀਤੀ ਸੀ ਗੱਲ ਕਿ ਆਪਾਂ ਮਿਲੇ ਆ ਉੱਥੇ, ਮੈਂ ਧਰਨਿਆਂ ਦੇ ਵਿੱਚ ਰਿਹਾ ਜਦੋਂ ਮੈਨੂੰ ਉੱਥੇ, ਕਿਉਂਕਿ ਨੈਟ ਦਾ ਕੋਈ ਪ੍ਰਬੰਧ ਨਹੀਂ ਹੈਗਾ, ਉੱਥੋਂ ਪਤਾ ਲੱਗਿਆ ਸੀ ਕਿ ਜਿਹੜੇ ਬੱਚੇ ਗਾਇਬ ਆ ਜਾਂ ਉਸ ਚੀਜ਼ ਨੂੰ। ਨਹੀਂ ਸਰ ਰਾਣਾ ਬਜੀ ਚਹਿਲ, ਨਾ ਇਦਾਂ ਨਾ ਕਰਿਆ ਕਰੋ ਸਰ, ਮੇਰਾ ਸਵਾਲ ਲੈ ਲਓ ਸਰ, ਮੇਰਾ ਸਵਾਲ ਲੈ ਲਓ ਸਰ, ਮੇਰਾ ਸਵਾਲ ਲੈ ਲਓ ਰਾਣਾ ਬਜੀ ਚਹਿਲ, ਮੇਰਾ ਸਵਾਲ ਲੈ ਲਓ ਸਰ, ਸਰ ਮੇਰਾ ਸਵਾਲ ਲਓ ਰਾਣਾ ਬਜੀ ਚਹਿਲ, ਆਪਾਂ ਸਵਾਲ ਤਾਂ ਰਹੀਏ ਨਾ ਸਰ, ਤੁਸੀਂ ਆਪਣੇ ਸਵਾਲ ਕਿਉਂ ਖੜੇ ਕਰਦੇ ਪਏ ਹੋ ਸਰ? ਆਪਾਂ ਸਵਾਲ ਤਾਂ ਰਹੀਏ, ਸਾਰੀਆਂ ਗੱਲਾਂ ਕਰਕੇ ਆਇਆ ਕਿ ਜੀ ਜਿਹੜੀ ਕਿਸਾਨਾਂ ਦੀ ਸਿਕਿਉਰਿਟੀ ਆ ਉਹ ਸਾਨੂੰ ਉਸ ਚੀਜ਼ ਨੂੰ ਦੱਸੋ ਸਾਨੂੰ ਕਿ ਸਾਡੇ ਕਿਸਾਨਾਂ ਦੇ ਕੋਈ ਤਸ਼ੱਦਦ ਨਹੀਂ ਹੋਊ, ਕੋਈ ਨੁਕਸਾਨ ਨਹੀਂ ਹੋਊ। ਜਿੱਦਾਂ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰਦੇ, ਮੇਰੀ ਪ੍ਰਤਾਪ ਸਿੰਘ ਬਾਜਵਾ ਨਾਲ ਵੀ ਅੱਧਾ ਘੰਟਾ ਗੱਲ ਹੋਈ ਆ, ਉਹਨਾਂ ਨੇ ਵੀ ਇਹ ਗੱਲ ਆਖੀ ਆ, ਕਹਿੰਦੇ ਪੋਸੀਬਿਲਿਟੀ ਹੈ ਨਹੀਂ, ਇਹ ਹੋ ਹੀ ਨਹੀਂ ਸਕਦੀ ਲੀਗਲੀ ਗੱਲ। ਪਰ ਮੈਂ ਕਹਿਣਾ ਵੀ ਜੇ ਆਪਾਂ ਕਰ ਸਕੀਏ, ਪਰ ਇਹ ਤਾਂ ਕਹਿ ਰਹੇ ਆ ਕਿ ਕੈਪਟਨ ਅਮਰਿੰਦਰ ਸਿੰਘ ਕਰ ਸਕਦੇ ਨੇ। ਠੀਕ ਹੈ, ਨਹੀਂ ਰਾਣਾ ਬਜੀ ਚਲ, ਮੈਂ ਸਵਾਲ ਇਹ ਕੀਤਾ ਸੀ ਸਰਬ ਪਾਰਟੀ ਵਫਦ ਦੀ ਅਗਵਾਈ ਕਿਉਂ ਨਹੀਂ ਕਰ ਰਹੇ ਕੈਪਟਨ ਅਮਰਿੰਦਰ ਸਿੰਘ, ਆਮ ਆਦਮੀ ਪਾਰਟੀ ਇਲਜ਼ਾਮ ਲਗਾ ਰਹੀ ਹੈ। ਆਰ ਐਮ ਮਿਸਟਰ ਭੁੱਲਰ,
ਅੱਜ ਮੇਰੀ ਗੱਲ ਸੁਣੋ, ਅੱਜ ਉਹਨਾਂ ਨੇ ਉੱਥੇ ਆਲ ਪਾਰਟੀ ਮੀਟਿੰਗ ਸੱਦੀ ਆ, ਸਾਰਿਆਂ ਨੇ ਉੱਥੇ ਉਹਨਾਂ ਦੇ ਹਾਂ ਦੇ ਵਿੱਚ ਨਾਰਾ ਮਾਰਿਆ, ਜੋ ਮੰਗਾ ਸੀ ਵੀ ਇਹ ਮੰਗਾਂ ਰੱਖੀਆਂ ਜਾਣ, ਆਉਣ ਵਾਲੇ ਟਾਈਮ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਸਰ ਪਾਰਟੀ ਦਾ ਦਲ ਲੈ ਕੇ ਉੱਥੇ ਮਿਲਣਗੇ ਵੀ ਹੋਮ ਮਿਨਿਸਟਰ ਸਾਹਿਬ ਨੂੰ। ਚਲੋ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ ਭੁੱਲਰ ਸਾਹਿਬ ਤੁਹਾਡੇ ਕੋਲ, ਦਿੱਲੀ ਅਤੇ ਡੈਮੋਕ੍ਰੇਸੀ ਵਿਚਾਲੇ ਕਿੱਲਾ ਕਿਉਂ ਹੈਗੀ, ਵਾਪਸ ਆ ਕੇ ਹੋਰ ਸਵਾਲ ਕਰਾਂਗੇ ਜ਼ਰੂਰ। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਕਾਰਪੋਰੇਟਸ ਖਿਲਾਫ ਕਿਸਾਨਾਂ ਸੰਘਰਸ਼ ਵਿੱਚ ਕਿੱਲਾ ਠੋਕ ਕੇ ਲੋਕਤੰਤਰ ਨੂੰ ਕਿਹੜੇ ਰਾਹ 'ਤੇ ਪਾਇਆ ਜਾ ਰਿਹਾ। ਹਾਂ ਮਿਸਟਰ ਭੁੱਲਰ, ਕੀ ਕਹਿਣਾ ਚਾਹ ਰਹੇ ਹੋ? ਦੇਖੋ ਇਸ ਤਰ੍ਹਾਂ ਹੈ ਕਿ ਮੈਂ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਜਿਹੜੇ ਸਾਡੇ ਹੈਗੇ ਨੇ ਭੁੱਲਰ ਸਾਹਿਬ, ਉਹਨਾਂ ਦੀ ਗੱਲ ਸੁਣ ਰਿਹਾ ਸੀ ਔਰ ਮੈਨੂੰ ਇਹਨਾਂ 'ਤੇ ਆ ਰਿਹਾ ਸੀ ਵੀ ਇਹ ਪੰਜਾਬ ਦੇ ਸੀਐਮ ਬਾਰੇ ਤੇ ਗੱਲ ਕਰ ਰਹੇ ਨੇ ਕਿ ਉਹ ਜਾ ਕੇ ਹੋਮ ਮਿਨਿਸਟਰ ਨੂੰ ਮਿਲਣ, ਉਹ ਪ੍ਰਧਾਨ ਮੰਤਰੀ ਨੂੰ ਮਿਲਣ, ਤੇ ਜਿਹੜੇ ਸਿੰਘੂ ਬਾਰਡਰ ਦੇ ਨਾਲ ਹੀ ਨੇੜੇ ਜੇ ਹੋ ਕੇ ਮੁੱਖ ਮੰਤਰੀ ਬੈਠੇ ਨੇ ਔਰ ਮੈਜੋਰਟੀ ਦੇ ਵਿੱਚ ਉੱਥੇ ਉਹਨਾਂ ਦੀ ਸਰਕਾਰ ਹੈ, ਉਹਨਾਂ ਨੇ ਕਿਹੜੇ ਐਫਰਟ ਕੀਤੇ ਨੇ ਮੈਨੂੰ ਉਹ ਦੱਸ ਦੇਣ ਵੀ ਸਰਕਾਰ ਤੱਕ ਪਹੁੰਚ ਕਰਨ ਦੇ ਕੀਤੇ ਹੋਣ ਜਾਂ ਉੱਥੇ ਲੋਕਾਂ ਨੂੰ ਦਿੱਲੀ ਦੇ ਵਿੱਚ ਕੋਈ ਮੋਬਲਾਈਜ਼ ਕਰਨ ਦੇ ਕੀਤੇ ਹੋਣ ਜਾਂ ਲੋਕਾਂ ਨੂੰ ਸਮਝਾਉਣ ਦੇ ਕੀਤੇ ਹੋਣ ਜਾਂ ਜਿਹੜੇ ਕਿਸਾਨ ਦੇ ਧਰਨੇ ਤੇ ਬੈਠੇ ਆ ਉਹਨਾਂ ਨੂੰ ਸਮਝਾ ਕੇ ਸਰਕਾਰ ਤੱਕ ਪਹੁੰਚਾਉਣ ਦੇ ਕੀਤੇ ਹੋਣ। ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ ਸਰ, ਭੁੱਲਰ ਸਾਹਿਬ ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਤੁਸੀਂ ਸਰ ਉੱਥੇ ਨੈੱਟ ਬੰਦ ਕਰ ਦਿਓ, ਇਹ ਵਾਈਫਾਈ ਚਲਾਉਣ ਉੱਥੇ ਜਾ ਕੇ, ਤੁਸੀਂ ਸਰ ਪਾਣੀ ਬੰਦ ਕਰ ਦਿਓ, ਇਹਨਾਂ ਦੇ ਐਮਐਲਏ ਨੂੰ ਤੁਸੀਂ ਅੰਦਰ ਤੱਕ ਨਾ ਜਾਣ ਦਿਓ ਸਰ। ਭੁੱਲਰ ਸਾਹਿਬ ਤੁਸੀਂ ਤਾਂ ਸਰ ਉੱਥੇ ਬੁਨਿਆਦੀ ਸਹੂਲਤਾਂ ਰੋਕੀ ਜਾਂਦੇ ਹੋ, ਤੁਸੀਂ ਆਮ ਆਦਮੀ ਪਾਰਟੀ ਦਾ ਇਲਜ਼ਾਮ ਲਾਈ ਜਾਂਦੇ ਹੋ, ਤਾਂ ਤੁਸੀਂ ਕਰਦੇ ਪਏ ਸਰ ਉੱਥੇ? ਕੇਪੀ ਸਿੰਘ ਜੀ ਕੱਲਾ ਪੂਰਾ ਇੱਕ ਟੈਂਕਰ ਲੈ ਕੇ ਜਾ ਕੇ ਉੱਥੇ ਸਸੋਦੀਆ ਸਾਹਿਬ ਜਿਹੜੀਆਂ ਰੋਟੀਆਂ ਸਿੱਕਣਾ ਚਾਹੁੰਦੇ ਆ ਉਹ ਕਿਉਂ ਸਿੱਕਣ ਦਿੱਤੀਆਂ ਜਾਣ? ਪੂਰੀ ਦਿੱਲੀ ਦੇ ਵਿੱਚ ਇਹ ਲੋਕ ਬੈਠੇ ਆ, ਇੰਨੇ ਇਹਨਾਂ ਦੇ ਐਮਐਲਏ ਆ, ਇਹਨਾਂ ਇੰਨੀ ਵੱਡੀ ਸਰਕਾਰ ਹੈ, ਇਹਨਾਂ ਦੇ ਇੰਨੇ ਕਾਰਜਕਰਤਾ ਨੇ, ਇਹਨਾਂ ਨੇ ਅੰਦੋਲਨ ਦੇਖੇ ਕਿਹੜੇ ਕਿਤੇ ਆ, ਕੀ ਇਹਨਾਂ ਨੇ ਕਿਸਾਨਾਂ ਵਾਸਤੇ ਇੱਕ ਵੀ ਅੰਦੋਲਨ ਸ਼ਹਿਰ ਦੇ ਵਿੱਚ ਛੇੜਿਆ ਉੱਥੇ ਦਿੱਲੀ ਦੇ ਵਿੱਚ? ਤੁਸੀਂ ਇਹ ਕਹਿਣਾ ਚਾਹ ਰਹੇ ਹੋ ਕਿ ਆਮ ਆਦਮੀ ਪਾਰਟੀ ਬੀਜੇਪੀ ਦੇ ਨਾਲ ਹੈ? ਨਾਲ ਨਹੀਂ ਹੈ, ਇਹ ਉਹ ਨੇ ਜਿਹੜੇ ਸਿਰਫ ਸਵਾਦ ਲੈ ਰਹੇ ਨੇ, ਚਾਹੇ ਉਹ ਪੰਜਾਬ ਦੀ ਸਰਕਾਰ ਤੋਂ ਲੈ ਰਹੇ ਹੋਣ, ਚਾਹੇ ਕੇਂਦਰ ਸਰਕਾਰ ਨਾਲ ਲੈ ਰਹੇ ਹੋਣ, ਔਰ ਲੋਕਾਂ ਨੂੰ ਗੁੰਮਰਾਹ ਕਰਨ ਦੇ ਸਭ ਤੋਂ ਵੱਡਾ ਇਹ ਰੋਲ ਅਦਾ ਕਰ ਰਹੇ ਨੇ। ਠੀਕ ਹੈ ਮਨਜਿੰਦਰ ਭੁੱਲਰ, ਜੇ ਮੈਂ ਇੱਕ ਸਵਾਲ ਤੁਹਾਨੂੰ ਕਰਾਂ, ਕੱਲ ਨੂੰ ਇੱਥੇ ਹਰਿਆਣੇ ਦੀ ਪੁਲਿਸ ਜਾਂ ਹਿਮਾਚਲ ਦੀ ਪੁਲਿਸ ਪੰਜਾਬ 'ਚ ਆਵੇ, ਤੁਸੀਂ ਆਉਣ ਦਿਓਗੇ ਸਰ? ਦੇਖੋ ਅਗਰ ਕੋਈ ਵੀ ਹਰਿਆਣੇ ਦੇ ਲੋਕ ਜਾਂ ਹਿਮਾਚਲ ਦੇ ਲੋਕ ਆਪਣੇ ਹਿੱਤਾਂ ਦੇ ਵਾਸਤੇ ਕਿਸੇ ਟਕਰਾਅ ਦੇ ਤਹਿਤ ਪੰਜਾਬ ਦੇ ਖਿਲਾਫ ਆਉਂਦੇ ਆ ਤਾਂ ਉਹ ਆਪਦੀ ਸਿਕਿਉਰਿਟੀ ਵਾਸਤੇ ਆਪਦੀ ਸਰਕਾਰ ਤੋਂ ਮੰਗ ਕਰ ਸਕਦੇ ਔਰ ਸਰਕਾਰ ਤੋਂ ਮੰਗ ਕਰਨਾ ਸਾਡਾ ਬੁਨਿਆਦੀ ਹੱਕ ਹੈ। ਭੁੱਲਰ ਸਾਹਿਬ ਨੇ ਬਹੁਤ ਲੰਬੀ ਚੌੜੀ ਔਰ ਬੜੀ ਜਚਾ ਕੇ ਗੱਲ ਆਖੀ ਹੈ, ਪਰ ਬੀਜੇਪੀ ਗਵਰਨਮੈਂਟ ਜਿਹੜੀ ਹੈਗੀ ਆ, ਕਿ ਪੰਜਾਬੀ ਦੀ ਕਹਾਵਤ ਹੈ ਕਿ ਛੱਜ ਤਾਂ ਬੋਲੇ ਛਾਨਣੀ ਕਿਉਂ ਬੋਲੇ, ਅਗਰ ਬੀਜੇਪੀ ਸਰਕਾਰ ਸਾਡੀਆਂ ਗੱਲਾਂ ਮੰਨ ਲਵੇ ਸਾਡੇ ਕਿਸਾਨ ਮਜ਼ਦੂਰ ਭਰਾ ਵਾਪਸ ਆ ਜਾਣ, ਲੈਟਸ ਰਿਪੀਲ ਦਾ ਲਾ ਬਿਲਸ ਔਰ ਵੀ ਵਿਲ ਕਮ ਬੈਕ। ਤੁਸੀਂ ਛੱਡ ਦਿਓ, ਮੈਂ ਤੁਹਾਡੀ ਗੱਲ ਨਾਲ ਮੁਤਫਿਕ ਹੋ ਜਾਣਾ ਕਿ ਆਮ ਆਦਮੀ ਪਾਰਟੀ ਨੇ ਕੁਛ ਵੀ ਨਹੀਂ ਕੀਤਾ, ਡਾਕਾ ਵੀ ਨਹੀਂ ਤੋੜਿਆ, ਤਾਂ ਬੀਜੇਪੀ ਗਵਰਨਮੈਂਟ ਇਹ ਇੱਥੋਂ ਤੱਕ ਸਾਨੂੰ ਲੈ ਕੇ ਆਈ ਇਸ ਮੁਹਾਜ਼ ਤੱਕ, ਔਰ ਉਹੀ ਇਹੀ ਬੀਜੇਪੀ ਔਰ ਕਾਂਗਰਸ ਕਹਿੰਦੀ ਆ ਕਿ ਇਹ ਦਿੱਲੀ ਯੂਨੀਅਨ ਟੈਰੀਟਰੀ ਆ, ਦਿੱਲੀ ਦੇ ਵਿੱਚ ਤਾਂ ਬੜੇ ਮੁੱਠੀ ਭਰ ਕਿਸਾਨ ਨੇ, ਦਿੱਲੀ ਦੇ ਵਿੱਚ ਸਵਾਮੀਨਾਥਨ ਰਿਪੋਰਟ ਲਾਗੂ ਕਰਨ ਦੀ ਕੋਈ ਰੈਲਵੈਂਸ ਨਹੀਂ ਬਣਦੀ, ਔਰ ਚਾਹੇ ਇੱਕ ਟੈਂਕਰ ਹੀ ਸਾਡੇ ਸਿਸੋਦੀਆ ਸਾਹਿਬ ਲੈ ਕੇ ਗਏ, ਲੈ ਕੇ ਤਾਂ ਗਏ ਨਾ, ਘੱਟੋ ਘੱਟ ਉਹਨਾਂ ਨੇ ਔਰ ਵਾਈਫਾਈ ਦੀ ਸਹੂਲਤ, ਗੁਰੂ ਤੇਗ ਬਹਾਦਰ ਹਾਲ ਦੇ ਵਿੱਚ ਲੰਗਰ ਚੱਲ ਰਿਹਾ, ਮੋਬਾਈਲ ਟੋਇਲਟਸ ਨੇ, ਵਾਈਫਾਈ ਹੈ, ਨੰਬਰ ਆਫ ਅਦਰ ਫੈਸਿਲਿਟੀ ਔਰ ਇਹ ਕਹਿੰਦੇ ਤੁਹਾਡੇ ਆਗੂ ਨਹੀਂ ਜਾਂਦੇ, ਬਾਦਸ਼ੀ ਸਾਡੇ ਐਮਐਲਏ ਅਕਬਰ ਕੱਡਾ ਜੀ, ਜਰਨੈਲ ਸਿੰਘ ਜੀ ਔਰ ਹੋਰ ਤਮਾਮ ਜਿਹੜੇ ਐਮਐਲਏ ਆ, ਦੇ ਆਰ ਸਰਵਿੰਗ ਓਵਰ ਦੇਅਰ ਸਿੰਸ ਲਾਸਟ 2 ਮੰਥਸ। ਠੀਕ ਹੈ ਮਨਜਿੰਦਰ ਭੁੱਲਰ, ਤੁਹਾਨੂੰ ਇਉਂ ਲੱਗਦਾ ਕਿ ਜੇ ਇੱਕ ਮਿੰਟ ਪਲੀਜ਼ ਸਰ, ਮੈਂ ਪੂਰਾ ਮੌਕਾ ਦੇਣਾ ਸਰ ਤੁਹਾਨੂੰ। ਮਨਜਿੰਦਰ ਭੁੱਲਰ, ਤੁਹਾਨੂੰ ਇਉਂ ਲੱਗਦਾ ਕਿ ਸੰਘੀ ਢਾਂਚੇ ਦੇ ਵਿਚਾਲੇ ਇਹ ਜਿਹੜਾ ਸੁਰੱਖਿਆ ਵਾਲਾ ਮੁੱਦਾ ਤੁਸੀਂ ਖੜਾ ਕਰ ਦਿੱਤਾ, ਇਹ ਸੰਘੀ ਢਾਂਚੇ ਨੂੰ ਵੀ ਢਾਹ ਲਾਊਗਾ ਸਰ, ਅਸੀਂ ਇੱਕ ਦੂਜੇ ਦੀ ਪੁਲਿਸ ਸੱਦੀ ਜਾਂਦੇ ਇੱਧਰ ਉੱਧਰ? ਨੋ, ਨੋਟ ਐਟ ਆਲ। ਦੇਖੋ, ਦ ਫਸਟ ਆਰਟੀਕਲ ਆਫ ਇੰਡੀਅਨ ਕਨਸਟੀਟਿਊਸ਼ਨ ਇਜ਼ ਇੰਡੀਆ ਇਜ਼ ਯੂਨੀਅਨ ਆਫ ਸਟੇਟਸ। ਅਗਰ ਯੂਨੀਅਨ ਗਵਰਨਮੈਂਟ ਆਪਦੀ ਡਿਊਟੀ ਸਹੀ ਤਰੀਕੇ ਨਾਲ ਬਾਏ ਲਾ ਉਹਨੂੰ ਨਿਭਾਵੇ, ਤਾਂ ਸਾਨੂੰ ਇਹ ਕਹਿਣ ਦੀ ਲੋੜ ਹੀ ਨਹੀਂ ਕੈਪਟਨ ਅਮਰਿੰਦਰ ਸਿੰਘ ਨੂੰ ਵੀ। ਮਨਜਿੰਦਰ ਭੁੱਲਰ, ਤੁਹਾਡੇ ਜਿਹੜੇ ਐਮਐਲਏ ਆ ਜਾਂ ਤੁਹਾਡੇ ਮੁੱਖ ਮੰਤਰੀ ਜਾਂ ਮੰਤਰੀ ਆ ਉੱਥੇ, ਸਰ ਉਹਨਾਂ ਕੋਲ ਸਿਕਿਉਰਿਟੀ ਕਿਹੜੀ, ਦਿੱਲੀ ਪੁਲਿਸ ਦੀ ਕੋਈ ਹੋਰ ਹੈ? ਨਹੀਂ, ਉਹਨਾਂ ਕੋਲ ਦਿੱਲੀ ਪੁਲਿਸ ਦੀ ਸਿਕਿਉਰਿਟੀ ਹੈ, ਬਟ ਓਬਵੀਅਸ ਤੇ ਦਿੱਲੀ ਪੁਲਿਸ ਸਰ ਕੁੱਟਦੀ ਆ। ਤੁਸੀਂ ਇੱਕ ਪਾਸੇ ਪੂਰਨ ਸਵਰਾਜ ਦੀ ਗੱਲ ਕਰਦੇ, ਦੂਜੇ ਪਾਸੇ ਪੂਰਨ ਸਵਰਾਜ ਨੂੰ ਧੱਕਾ ਦਿੰਦੇ ਪਏ ਹੋ।
चलो ठीक है सर, मैं सर समझ सकता जे संघी ढांचे तुसी गल करदे ना सर, जे संघी ढांचे तुसी गल करदे सर, कल्लियां कापियां ना पाड़ दे उत्थे विधानसभा च। हाँ हाँ जी राणा बरजीत चल प्लीज। हाँ जी के पी साहब, मैं गल कर रहा सी कि मैं भुल्लर साहब नूं एक गल दा जवाब देना चाहुंदा हां कि चाहे इस चीज दे उपर सियासत कर रही है आम आदमी जां जो मर्जी कर रहा, भी एक टैंकर लैके उत्ते पहुंचे जी आ करके गए कि लोगों ने बुनियादी हक टॉयलेट्स नूं बंद करना, कि उत्थे पानी दा प्रबंध ना करना, जांदे पानी नूं रोक देना, असीं खुद उत्थे पानी लैके गए हां साडी गड्डी नूं बाहर रोक। तुहाडी गल मान ली राणा बजी चल, राणा बजी चल तुहाडी गल मान ली सर, तुहाडी गल मान ली, बुनियादी हक्कां ते डाका नहीं मानना चाहीदा। कैप्टन अमरिंदर सिंह जी ने एक मिनट सर, केपी जी इहनां दी गल दा मैनूं जवाब आ रहा, भुल्लर साहब आ रहा, भुल्लर राणा बजी चल तुहाडे तों इह सवाल कीता जा रहा, कैप्टन अमरिंदर सिंह सिंघू बॉर्डर जां गाजीपुर जां टिकरी क्यों नहीं होके आए, जाना चाहिए सी उन्हां नूं? नहीं, मैं नहीं सवाल कर रहा सर, ये तुहाडी विरोधी पार्टी कर रही है। मेरी गल सुनो, पिछले चार दिन तो एफर्ट्स चल रहे हैं, जदों दा सरदार प्रताप सिंह बाजवा गाजीपुर जाके आए हैं, उस तो बाद पंजाब दे मिनिस्टरां दे एक गलबात हो रही है कि जिहड़ी इह लड़ाई है राजनीतिक पार्टियां तो बिना नहीं लड़ी जानी, क्योंकि सेंटर आ बड़ा बदमाश आ ते बड़ा चलाक आ, ठीक ठीक, ते उहदे चलदे किते ना किते जे किसान सानूं कहणगे कि उत्थे पहुंचो तो असीं जरूर पहुंचांगे, नहीं विच जिहड़े गंदे एलीमेंट्स आ जिवें रवनीत सिंह बिट्टू नाल करवाया उत्थे जाके बदसलूकी हुंदी आ उहनां लोकां नाल। रवनीत बिट्टू ने जिन्होंने जो भी किया और रवनीत बिट्टू ने उस तों बाद आके सिर्फ फोटो रिलीज कीती और उन्होंने दस्या भी आम आदमी पार्टी के बंदे जिन्होंने मेरी पग लाई है, यह उहदा जवाब देते भी कौन बंदे सीगे। दूसरी गल जिहड़ी राणा जी गल कर रहे ने डेमोक्रेसी दी ते बुनियादी हक्कां दी, अज फिरोजपुर दे विच पंज लेडी कैंडिडेट बीजेपी दीआं परचा दाखल करन गईआं सीगीआं अंदर एसडीएम दे ऑफिस विच, इन्हां दे बंदे सर अपना विशा नहीं हैगा, भुल्लर साहब अपना विशा नहीं हैगा, मैं वक्री डिबेट रख लूंगा सर, बुला लूंगा तुहानूं सर, नहीं बुला लूंगा सर, नहीं हरजीत भुल्लर जी वक्री डिबेट है सर, इह मैं बुला लूंगा सर तुहानूं, कांग्रेस तों वी सवाल करूंगा सर, तुहाडे सामने सवाल करूंगा सर, अपना विशा नहीं हैगा सर, अज भुल्लर साहब विशा नहीं हैगा, ना इदां ना करिआ करो प्लीज, विशा नहीं हैगा। एक मिनट राणा चल प्लीज, राणा चल प्लीज, राणा चल तुहाडी सरकार ते बहुत सवाल है सर, राणा चल ਤੁਸੀਂ ਇਹਨਾਂ ਸਵਾਲਾਂ ਤੋਂ ਪਾਸੇ ਨਹੀਂ ਹੋ ਸਕਦੇ, ਤੁਹਾਡੀ ਸਰਕਾਰ ਤੇ ਬਹੁਤ ਸਵਾਲ ਹੈ, ਆਮ ਆਦਮੀ ਪਾਰਟੀ ਸਰਕਾਰ, ਆਮ ਆਦਮੀ ਪਾਰਟੀ ਵੀ ਪੁੱਛ ਰਹੀ ਹੈ ਸਵਾਲ ਜੋ ਤਰਨਤਾਰਨ ਭਿੱਖੀ ਵੰਡ ਹੋਇਆ। ਇੱਕ ਮਿੰਟ ਪਲੀਜ਼, ਇੱਕ ਮਿੰਟ, ਆਪਣਾ ਵਿਸ਼ਾ ਨਹੀਂ ਹੈਗਾ, ਇਹ ਆਪਣਾ ਵਿਸ਼ਾ ਨਹੀਂ ਹੈਗਾ ਭੁੱਲਰ ਸਾਹਿਬ, ਆਪਣਾ ਵਿਸ਼ਾ ਨਹੀਂ ਹੈਗਾ। ਪ੍ਰਸਮ ਨਾਸ਼ ਹਾਂ ਕੀ ਕਹਿਣਾ ਚਾਹ ਰਹੇ ਤੁਸੀਂ? ਇੱਕ ਤਾਂ ਸ਼ੁਰੂ ਕਰਨਾ ਚਾਹੁੰਦਾ, ਜਦੋਂ ਐਮਐਲਏਸ ਦੀ ਗੱਲ ਹੋ ਰਹੀ ਹੈ, ਸਭ ਤੋਂ ਪਹਿਲੀ ਗੱਲ ਸਾਡੇ ਕੋਲ ਪੂਰੇ ਪੂਰੇ ਵੀਡੀਓਜ਼ ਨੇ ਔਰ ਆਪ ਸ਼ੂਟ ਕੀਤੇ ਹੋਏ ਨੇ, ਇੱਕ ਐਮਐਲਏ ਪੁਲਿਸ ਦੀ ਯੂਨੀਫਾਰਮ ਪਾ ਕੇ ਚੱਲ ਰਿਹਾ ਹੈ, ਇੱਥੇ ਬੈਜ ਨਹੀਂ ਲੱਗੇ ਹੋਏ, ਕਿਸੇ ਨੇ ਪੁੱਛਿਆ, ਉਹ ਇੱਕ ਇੱਕ ਇੰਸਪੈਕਟਰ ਦੀ ਵਰਦੀ ਪਾ ਕੇ ਚੱਲ ਰਿਹਾ, ਉਹਨਾਂ ਦੇ ਨਾਲ ਜਿਹੜੇ ਨੇ ਉਹ ਸਬ ਇੰਸਪੈਕਟਰ ਹੈ, ਜਦੋਂ ਚੈੱਕ ਕੀਤਾ ਗਿਆ ਤਾਂ ਉਹ ਉੱਥੋਂ ਦੇ ਐਮਐਲਏ ਨਿਕਲੇ ਜੀ। ਕੀ ਇਹ ਹੋ ਸਕਦਾ, ਇਹ ਦਿੱਲੀ ਦੇ ਵਿੱਚ ਹੈ। ਦੂਸਰਾ, ਕਾਂਗਰਸ ਨੂੰ ਇੱਕ ਸਿੱਧੀ ਜਿਹੀ ਬੇਨਤੀ ਹੈ, ਪਹਿਲਾਂ ਤਾਂ ਆਪਣੇ ਰੈਂਕ ਸੈੱਟ ਕਰ ਲਓ ਪੰਜਾਬ ਦੇ ਹੀ, ਬਾਜਵਾ ਸਾਹਿਬ ਨੂੰ ਤੁਸੀਂ ਉਂਜ ਇਰਰੈਲੇਵੈਂਟ ਕਰ ਦਿੰਦੇ ਹੋ ਕਿਉਂਕਿ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਆ ਜਾਂਦੇ ਵਿੱਚ। ਅਮਰਿੰਦਰ ਸਿੰਘ ਨੂੰ ਪਹਿਲਾਂ ਤਾਂ ਇਹ ਵੀ ਜਦੋਂ ਥੋੜ੍ਹਾ ਜਿਹਾ ਵਜਿਆ, ਉਹ ਹੋਮ ਮਿਨਿਸਟਰ ਕੋਲ ਕਿਉਂ ਗਏ ਆਪਣੇ ਬੇਟੇ ਦਾ ਕੇਸ ਖਤਮ ਕਰਵਾਉਣ? ਪ੍ਰੋਬਲਮ ਤਾਂ ਇੱਥੇ ਹੈ ਕਿ ਪਹਿਲਾਂ ਆਪਣੇ ਰੈਂਕ ਸੈੱਟ ਕਰ ਲਓ, ਫਿਰ ਇੱਕ ਸਟੈਂਡ ਲੈ ਲਓ, ਫਿਰ ਇੱਥੇ ਆ ਕੇ ਜੋ ਕੁਛ ਕਰਨਾ ਚਾਹੁੰਦੇ ਹੋ ਉਹ ਕਰ ਲਓ ਜੀ। ਠੀਕ ਠੀਕ, ਜਿਹੜੀ ਪ੍ਰੈਜੈਂਟ ਸਿਚੁਏਸ਼ਨ ਹੈ ਨਾ, ਇਸ ਸਿਚੁਏਸ਼ਨ ਦੇ ਵਿੱਚ ਤੁਹਾਨੂੰ ਜ਼ਰੂਰਤ ਪੈਣੀ ਹੈ ਪੋਲੀਟੀਕਲ ਪਾਰਟੀਜ਼ ਦੀ, ਲੇਕਿਨ ਪੋਲੀਟੀਕਲ ਪੋਲੀਟਿਸਾਈਜ਼ ਹੋ ਕੇ ਇਹ ਕਿਸੇ ਹੋਰ ਪਾਸੇ ਚਲੇ ਜਾਏਗਾ। ਕਿਉਂਕਿ ਜੇ ਤੁਹਾਨੂੰ ਯਾਦ ਹੋਵੇ, ਵੀਐਮ ਸਿੰਘ ਨੇ ਕਿਉਂ ਵਿਦਡਰਾ ਕੀਤਾ? ਵੀਐਮ ਸਿੰਘ ਪਹਿਲੇ ਦਿਨ ਤੋਂ ਕਹਿੰਦਾ ਸੀ ਕਿ ਅਸੀਂ ਇੱਥੇ ਕਿਸਾਨ ਪਾਰਟੀ ਬਣਾ ਕੇ ਇਲੈਕਸ਼ਨ ਲੜੀ ਹੈ ਪੋਲੀਟੀਕਲ ਨੇ। ਟਕੈਤ ਸਾਹਿਬ ਦੋ ਵਾਰੀ, ਰਕੇਸ਼ ਟਕੈਤ ਦੋ ਵਾਰੀ ਇਲੈਕਸ਼ਨ ਲੜ ਚੁੱਕੇ ਨੇ। ਇਹ ਤਾਂ ਇਸ ਤਰ੍ਹਾਂ ਹੈ ਕਿ ਸਰਕਾਰ ਨੂੰ ਬੈਠ ਕੇ ਜਾਂ ਤਾਂ ਮਨਾ ਲਓ ਤੇ ਜਾਂ ਫਿਰ ਜਿੱਦਾਂ ਬੈਠੇ ਹੋ ਫਿਰ ਬੈਠੇ ਰਹੋ, ਜਿਹੜੀ ਸਪੋਰਟ ਆਉਂਦੀ ਹੈ। ਹੁਣ 6 ਤਰੀਕ ਨੂੰ ਜੇ ਫਿਰ ਸ਼ਰਾਰਤ ਹੋ ਗਈ, ਜਦੋਂ ਤੁਸੀਂ ਕਿਹਾ 3 ਘੰਟੇ ਦਾ ਚੱਕਾ ਜਾਮ, ਇਹ ਸਰਕਾਰ ਬਹੁਤ ਸਿਆਣੀ ਹੈ ਜੀ, ਸਾਨੂੰ ਪਤਾ ਸ਼ਹੀਨ ਬਾਗ ਕਿਸ ਤਰ੍ਹਾਂ ਖਤਮ ਹੋਇਆ ਸੀ, ਜਿਹਨੇ ਸ਼ਰਾਰਤ ਕੀਤੀ ਸ਼ਹੀਨ ਬਾਗ ਤੋਂ ਬਾਅਦ ਰਾਇਟਸ ਦੀ, ਕੀ ਉਹਦਾ FIR 'ਚ ਨਾਮ ਆਇਆ?
ਇੱਥੇ ਵੀ ਐਫ ਆਈ ਆਰ ਦੀਪ ਸਿੱਧੂ ਤੇ ਲੱਖੇ ਦਾ ਨਾਂ 2 ਦਿਨਾਂ ਬਾਅਦ ਆਇਆ, ਜਦੋਂ ਕਿ ਉਹਨੂੰ ਪਹਿਲੇ ਦਿਨ ਉੱਥੋਂ ਹੀ ਚੁੱਕ ਲਿਆ ਜਾਣਾ ਚਾਹੀਦਾ। ਠੀਕ ਹੈ ਸਰ, ਇਹ ਬਹੁਤ ਬਹੁਤ ਵੱਡਾ ਇਸ਼ਾਰਾ ਕੀਤਾ ਤੁਸੀਂ ਪ੍ਰੈਸ ਬਣਾ ਸੀ। ਇੱਕ ਛੋਟਾ ਬ੍ਰੇਕ ਲਵਾਂਗੇ, ਬ੍ਰੇਕ ਤੋਂ ਵਾਪਸ ਆਵਾਂਗੇ। ਸਿਆਸਤ ਐਂਟਰੀ ਕਰਨਾ ਚਾਹ ਰਹੀ ਹੈ, ਪਰ ਇਹਨਾਂ ਐਂਟਰੀਆਂ ਦੇ ਵਿਚਾਲੇ ਕਿਸਾਨਾਂ ਲਈ ਕਿੱਲਾਂ ਵਿਛਾਈਆਂ ਰੱਖੀਆਂ। ਜਦੋਂ ਸੀਮਿੰਟ ਦੀਆਂ ਕੰਧਾਂ ਖੜੀਆਂ ਕੀਤੀਆਂ ਜਾਣ, ਜਦੋਂ ਇੱਕ ਇਹ ਕਿਹਾ ਜਾਵੇ ਕਿ ਫੋਨ ਕਾਲ ਦੀ ਦੂਰੀ ਹੈ, ਅਤੇ ਉਦੋਂ ਪੁਲ ਦੀ ਥਾਂ ਕੰਧ ਖੜੀ ਕਰ ਦਿੱਤੀ ਜਾਵੇ, ਦੀਵਾਰ ਖੜੀ ਕਰ ਦਿੱਤੀ ਜਾਵੇ, ਫਿਰ ਸਵਾਲ ਪੁੱਛਣੇ ਪੈਂਦੇ ਆ ਕਿ ਦਿੱਲੀ ਅਤੇ ਡੈਮੋਕ੍ਰੇਸੀ ਵਿਚਾਲੇ ਕਿੱਲਾ ਕਿਉਂ। ਵਾਪਸ ਆ ਰਿਹਾ ਸੀ ਕਾਰਪੋਰੇਟਸ ਖਿਲਾਫ ਕਿਸਾਨਾਂ ਦੇ ਸੰਘਰਸ਼ ਵਿੱਚ ਕਿੱਲਾਂ ਠੋਕ ਕੇ ਲੋਕਤੰਤਰ ਨੂੰ ਕਿਹੜੇ ਰਾਹ 'ਤੇ ਪਾਇਆ ਜਾ ਰਿਹਾ। ਪ੍ਰੈਸ ਅਵਿਨਾਸ਼, ਇੱਕ ਇੱਕ ਸਵਾਲ ਦਾ ਜਵਾਬ ਦਿਓ ਸਰ ਸੰਖੇਪ ਵਿੱਚ, ਉਦੋਂ ਬਾਅਦ ਫਿਰ ਮੈਂ ਤੁਹਾਡੇ ਕੋਲ ਦੁਬਾਰਾ ਆ ਜਾਊਂਗਾ। ਪ੍ਰੈਸ ਅਵਿਨਾਸ਼, ਜਦੋਂ ਅਸੀਂ ਗੱਲ ਕਰਦੇ ਹਾਂ ਆਦਿਤਿਆ ਨਾਥ ਯੋਗੀ ਦੀ, ਜੋ ਅਸੀਂ ਗੱਲ ਕਰਦੇ ਹਾਂ ਅਰਵਿੰਦ ਕੇਜਰੀਵਾਲ ਦੀ, ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਖੱਟਰ ਦੀ, ਕਿ ਇਹ ਤਿੰਨੇ ਸੂਬਿਆਂ ਦੇ ਮੁੱਖ ਮੰਤਰੀਆਂ ਦੀ ਕੋਈ ਡਿਊਟੀ ਹੈ ਸਰ ਇਸ ਵਿਰੁੱਧ ਆਵਾਜ਼ ਚੁੱਕਣ ਦੀ? ਮੈਂ ਪਾਰਟੀਆਂ ਸਰ ਭੁੱਲ ਜਾਓ ਉਹਨਾਂ ਨੂੰ, ਪਾਰਟੀਆਂ ਨੂੰ, ਉਹ ਕਿਹੜੀ ਪਾਰਟੀਆਂ ਸੰਬੰਧ ਰੱਖਦੇ ਆ ਸਰ? ਜੇ ਉਹ ਵਾਕਿਆ ਹੀ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਆ, ਡੈਮੋਕ੍ਰੇਸੀ ਦੀ ਗੱਲ ਕਰਦੇ ਆ, ਕੀ ਇਹਨਾਂ ਲੋਕਾਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ ਇਹ ਜੋ ਸਭ ਕੁਝ ਹੋ ਰਿਹਾ ਜਾਂ ਨਹੀਂ? ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗਾ ਜੀ, ਆ ਜਿਹੜੇ ਇਸ ਵੇਲੇ ਪੈਨਲ 'ਚ ਬੈਠੇ ਆ, ਕੀ ਇਹ ਇਕੱਠੀ ਆਵਾਜ਼ ਨਹੀਂ ਕੱਢ ਸਕਦੇ? ਕੀ ਅਸੀਂ ਪੱਕਾ ਕਰ ਲਿਆ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਟੀਵੀ ਦੀ ਡਿਬੇਟ 'ਚ ਆਣਗੇ, ਇੱਕ ਦੂਜੇ ਨੂੰ ਤਿੱਖੇ ਪ੍ਰਹਾਰ ਕਰਨਗੇ? ਅੱਜ ਮੈਂ ਕਹਿ ਸਕਦਾ ਹਰਜੀਤ ਭੁੱਲਰ ਜੀ ਤੁਹਾਡੇ ਨਾਲ ਸੌਫਟ ਸੀ, ਲੇਕਿਨ ਆਮ ਆਦਮੀ ਪਾਰਟੀ ਤੇ ਕਾਂਗਰਸ ਨੂੰ ਮੌਕਾ ਚਾਹੀਦਾ ਵੀ ਇੱਕ ਦੂਜੇ ਤੇ ਛਿੱਤਰ ਕਿੱਦਾਂ ਸੁੱਟੀਏ। ਜੇ ਯੋਗੀ ਸਾਹਿਬ ਦੀ ਔਰ ਖੱਟਰ ਸਾਹਿਬ ਦੀ ਗੱਲ ਕਰੀਏ, ਬਹੁਤ ਸਿੱਧਾ ਹੈ, ਹੁਕਮ ਵੱਡੇ ਪਾਤਸ਼ਾਹ ਦਾ, ਸਾਡੇ ਪ੍ਰਧਾਨ ਸੇਵਕ ਦਾ, ਜੋ ਹੁਕਮ ਆਉਂਦਾ ਉਹ ਮੰਨਿਆ ਜਾਏਗਾ, ਇਫ ਐਂਡ ਬਟ ਕੋਈ ਨਹੀਂ। ਕੇਜਰੀਵਾਲ ਸਾਹਿਬ ਆਪਣੀ ਆਵਾਜ਼ ਕੱਢਦੇ ਹੈ ਜਿੰਨੀ ਕੱਢ ਸਕਦੇ ਹੈ, ਲੇਕਿਨ ਜਦੋਂ ਤੁਸੀਂ ਕੁਛ ਵੀ ਇਹੋ ਜਿਹੀ ਗੱਲ ਕਹੋਗੇ ਪੰਜਾਬ ਪੁਲਿਸ ਵਾਲੀ ਸਿਕਿਉਰਿਟੀ, ਤਾਂ ਉਹ ਹਾਸੋਹੀਣੀ ਗੱਲ ਹੈ। ਬਹੁਤ ਸਿੱਧਾ, ਪੰਜਾਬ ਪੁਲਿਸ ਜਦੋਂ ਪੰਜਾਬ ਭਵਨ ਚ ਆਉਂਦੀ ਹੈ, ਉਹ ਬਾਹਰ ਸਿਕਿਉਰਿਟੀ ਭਵਨ ਦੇ ਅੰਦਰ ਪੰਜਾਬ ਪੁਲਿਸ ਦੀ ਵੈਲਿਊ ਹੈ, ਸੜਕ ਤੇ ਹੈਗੀ ਹੈ, ਲੇਕਿਨ ਜਦੋਂ ਦਿੱਲੀ ਚ ਵੀ ਹੋਊਗੇ ਕੁਛ ਘੰਟਿਆਂ ਬਾਅਦ ਤੁਹਾਨੂੰ ਵਾਪਸ ਜਾਣਾ ਪੈਂਦਾ, ਨਈ ਪਰਮਿਸ਼ਨ ਲੈਣੀਆਂ ਪੈਂਦੀਆਂ। ਜੋ ਤੁਸੀਂ ਮੁੱਦਾ ਚੁੱਕਿਆ, ਚੀਫ ਮਿਨਿਸਟਰ ਜਿਹੜੇ ਨੇ ਕਮ ਸੇ ਕਮ ਬੀਜੇਪੀ ਰੂਲ ਸਟੇਟਸ ਦੇ, ਉਹਨਾਂ ਦਾ ਕੀ ਇਸ ਵੇਲੇ ਕੀ ਮਜਾਲ ਹੈ ਕਿ ਉਹ ਸਾਡੇ ਪ੍ਰਧਾਨ ਸੇਵਕ ਜਾਂ ਜਿਹੜੇ ਸਾਡੇ ਹੋਮ ਮਿਨਿਸਟਰ ਸਾਹਿਬ ਨੇ ਉਹਨਾਂ ਦੀ ਖਿਲਾਫ ਵਰਜੀ ਕਰ ਸਕਣ? 1% ਵੀ ਨਹੀਂ। ਠੀਕ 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 ਰਾਣਾ ਜੀ, ਚੱਲ ਸਰ, ਕੈਪਟਨ ਅਮਰਿੰਦਰ ਸਿੰਘ ਇਸ ਮਾਮਲੇ ਦੇ ਵਿੱਚ ਪੁੱਲ ਦਾ ਕੰਮ ਕਰ ਸਕਦੇ ਆ? ਸਾਰੇ ਸੀਐਮ ਇਕੱਠੇ ਹੋ ਕੇ ਗੱਲ ਤਾਂ ਕਰ ਸਕਦੇ ਆਪਸ 'ਚ? ਕਦੇ ਗੱਲ ਹੋਈ ਸਰ ਇਸ ਅੰਦੋਲਨ ਦੇ ਸ਼ੁਰੂ ਹੋਣ ਤੋਂ ਬਾਅਦ ਹੁਣ ਤੱਕ? ਸਰ ਦੱਸ ਦਿਓ ਕਦੇ ਕੋਈ ਗੱਲ ਹੋਈ ਹੋਵੇ। ਕੈਪਟਨ ਅਮਰਿੰਦਰ ਸਿੰਘ ਆਪਦੇ ਬਿਹਾਫ ਤੇ ਪਹਿਲਾਂ ਹੀ ਰੌਲਾ ਇਸ ਚੀਜ਼ ਦਾ ਪਾਉਂਦੇ ਰਹੇ ਆ, ਤੇ ਜਿੱਦਾਂ ਪ੍ਰੋਫੈਸਰ ਸਾਹਿਬ ਨੇ ਗੱਲ ਕੀਤੀ ਆ, ਜਿਹੜੇ ਦੂਜੇ 2 ਸੀਐਮ ਹੈਗੇ ਆ, ਆਮ ਵਾਲਿਆਂ ਨੇ ਰਾਜਨੀਤੀ ਕਰਨੀ ਆ, ਜਿਹੜੇ ਯੋਗੀ ਤੇ ਖੱਟਰ ਆ ਉਹ ਆਪਦੇ ਆਕਾ ਦਾ ਹੁਕਮ ਦੀ ਉਡੀਕ ਕਰਦੇ ਆ ਵੀ ਕੀ ਉਹ ਆਖਣਗੇ ਤੇ ਕੀ ਅਸੀਂ ਕਰਨਾ। ਤੇ ਜਿੱਥੋਂ ਤੱਕ ਪੰਜਾਬ ਦੀ ਜਾਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਰਹੇ ਹਾਂ, ਉਹਨਾਂ ਨੇ ਬਸ ਇਸ ਚੀਜ਼ ਦੀ ਸ਼ਿਓਰਟੀ ਦੇ ਦਿੱਤੀ ਕਿ ਇਸ ਕਿਸਾਨ ਅੰਦੋਲਨ ਦੇ ਪੂਰਾ ਮੈਂ ਨਾਲ ਆ। ਹੁਣ ਹੋਮ ਮਿਨਿਸਟਰ ਸਾਹਿਬ ਨੂੰ ਆਉਣ ਵਾਲੇ ਸਮੇਂ ਦੇ ਸਰਵਦਲ ਮੀਟਿੰਗ ਲੈ ਕੇ ਜਾਣਗੇ, ਉੱਥੇ ਜਾ ਕੇ ਉਹਨਾਂ ਨੂੰ ਮਿਲ ਕੇ ਆਉਣਗੇ। ਮਨਿੰਦਰ ਭੁੱਲਰ, ਤੁਸੀਂ ਮੁੱਖ ਮੰਤਰੀ, ਤੁਹਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵਾਰ ਵਾਰ ਇਹ ਕਹਿੰਦੇ ਆ ਕਿ ਕੈਪਟਨ ਸਾਹਿਬ ਪਤਾ ਨਹੀਂ ਉਹਨਾਂ ਦੇ ਖਿਲਾਫ ਇੰਨਾ ਕਿਉਂ ਬੋਲਦੇ ਹੋ, ਜੇ ਕੈਪਟਨ ਅਮਰਿੰਦਰ ਸਿੰਘ ਬੋਲਦੇ ਆ ਸਰ, ਉਹ ਸਨਿਓਰਟੀ ਵੀ ਹੈਗੀ ਉਹਨਾਂ ਦੀ, ਆਪਾਂ ਇਹ ਮੰਨ ਕੇ ਚੱਲੀਏ, ਅਰਵਿੰਦ ਕੇਜਰੀਵਾਲ ਪਹਿਲ ਕਰ ਸਕਦੇ ਆ, ਆਪਸ ਵਿੱਚ ਕੋਈ ਗੱਲਬਾਤ ਕਰ ਸਕਦੇ ਆ? ਤੁਸੀਂ ਤਾਂ ਨੋਨ ਬੀਜੇਪੀ ਸਟੇਟ ਵਾਲੇ ਬੰਦੇ ਹੋ ਨਾ। ਬਿਲਕੁਲ, ਗੱਲ ਕਰ ਲੈਣੀ ਚਾਹੀਦੀ ਹੈ, ਔਰ ਅਸੀਂ ਤੁਹਾਡਾ ਇਹ ਜਿਹੜਾ ਪ੍ਰਸਤਾਵ ਵੀ ਹੈ ਬੜਾ ਅੱਛਾ, ਤੁਸੀਂ ਇਹ ਪੁਆਇੰਟ ਰੇਜ਼ ਕੀਤਾ ਆ, ਔਰ ਮੈਂ ਇੱਕ ਗੱਲ ਇਹਦੇ 'ਚ ਐਕਸਟੈਂਡ ਕਰਨੀ ਚਾਹੂੰਗਾ। ਰਾਣਾ ਸਾਹਿਬ ਕਹਿੰਦੇ ਕੈਪਟਨ ਸਾਹਿਬ ਨੇ ਆਹ ਕਰਤਾ ਉਹ ਕਰਤਾ, 22 ਮਾਰਚ ਨੂੰ ਲੋਕਡਾਊਨ ਹੋਇਆ, 22 ਮਾਰਚ ਤੋਂ ਬਾਅਦ ਹੁਣ ਤੱਕ 3 ਵਾਰ ਵੀ ਕੈਪਟਨ ਅਮਰਿੰਦਰ ਸਿੰਘ ਨੇ ਆਪਦੇ ਸੂਬੇ ਦੇ ਲੋਕਾਂ ਦਾ ਹਾਲ ਨਹੀਂ ਪੁੱਛਿਆ, ਸਾਡੇ ਜਵਾਨ ਸ਼ਹੀਦ ਹੋ ਗਏ, ਤੇ ਚੰਡੀਗੜ੍ਹ ਉਹਨਾਂ ਦੀਆਂ ਡੈਡ ਬੋਡੀਜ਼, ਮੁਕੱਦਸ ਜਿਹੜੀਆਂ ਉਹਨਾਂ ਦੀਆਂ ਸੀਗੀਆਂ ਸਰੀਰ, ਉਹਨਾਂ ਨੂੰ ਬੁਲਾ ਕੇ ਉੱਥੋਂ ਹੀ ਸਲਿਊਟ ਕਰਤਾ, ਉਸ ਮੁੱਖ ਮੰਤਰੀ ਤੋਂ ਅਸੀਂ ਕੀ ਤਵੱਕੋ ਕਰ ਸਕਦੇ ਹਾਂ? ਔਰ ਬਸ ਇਹ ਕਹਿ ਦੇਣਾ, ਔਰ ਉਹੀ ਮੁੱਖ ਮੰਤਰੀ ਕਹਿੰਦਾ ਸੀ ਕਿ ਮੈਂ ਤਾਂ ਜੀ ਬਿਲਕੁਲ ਕਿਸੇ ਦੀ ਟੈਂ ਨਹੀਂ ਮੰਨਦੇ, ਜਦੋਂ ਔਰ ਅੰਡਰ ਦਾ ਪ੍ਰੈਸ਼ਰ ਆਫ ਪੀਪਲ, ਸੰਗਤ ਦੇ ਪ੍ਰੈਸ਼ਰ ਹੇਠ 14 ਅਕਤੂਬਰ ਨੂੰ ਜਿਹੜਾ ਹੈਗਾ ਵਿਸ਼ੇਸ਼ ਇਜਲਾਸ ਸੱਦ ਕੇ, ਚਲੋ ਗੁੰਗਲੂਆਂ ਤੋਂ ਮਿੱਟੀ ਝਾੜੀ, ਸੋ ਉਹਨਾਂ ਤੋਂ ਸਾਨੂੰ ਕੋਈ ਬੜੀ ਤਵੱਕੋ ਹੈ ਨਹੀਂ ਹੈ। ਤੁਸੀਂ ਪਹਿਲ ਕਰ ਲਓ ਮਨਿੰਦਰ ਭੁੱਲਰ, ਤੁਸੀਂ ਪਹਿਲ ਕਰ ਲਓ। ਇਸ ਟਾਈਮ ਫਿਰੋਜ਼ਪੁਰ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਸਾਡੇ ਸਰ, ਆਪਾਂ ਆਪਣੀ ਉਹ ਡਿਬੇਟ ਦਾ ਵਿਸ਼ਾ ਨਹੀਂ ਹੈਗਾ, ਨਹੀਂ ਹੈਗਾ ਸਰ, ਮੈਂ ਪਹਿਲਾਂ ਹੀ ਹਰਜੀਤ ਭੁੱਲਰ ਨੂੰ ਵੀ ਰੋਕਿਆ, ਨਾ ਨਾ ਸਰ ਇਹ ਵਿਸ਼ਾ ਹੀ ਨਹੀਂ ਹੈਗਾ ਸਰ, ਵੱਖਰਾ ਬੁਲਾ ਲੂੰਗਾ ਤੁਹਾਨੂੰ ਸਰ। ਅਰਵਿੰਦ ਕੇਜਰੀਵਾਲ ਪਹਿਲ ਕਰ ਲੈਣ, ਕੈਪਟਨ ਅਮਰਿੰਦਰ ਪਹਿਲ ਨਹੀਂ ਕਰਦੇ, ਅਰਵਿੰਦ ਕੇਜਰੀਵਾਲ ਪਹਿਲ ਕਰ ਲੈਣ, ਮਨਿੰਦਰ ਭੁੱਲਰ। ਮੈਂ ਬਿਲਕੁਲ ਤੁਹਾਨੂੰ ਕਿਹਾ ਕਿ ਤੁਹਾਡਾ ਇਹ ਜਿਹੜਾ ਪ੍ਰਸਤਾਵ ਆ, ਜਿਹੜਾ ਤੁਹਾਡਾ ਸੁਜੈਸ਼ਨ ਹੈ, ਆਈ ਵਿਲ ਪੁੱਟ ਫਾਰਵਰਡ, ਔਰ ਉਹਨਾਂ ਨੂੰ ਪਹਿਲ ਕਰ ਲੈਣੀ ਚਾਹੀਦੀ ਹੈ। ਠੀਕ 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 ਮਿਸਟਰ ਹਰਜੀਤ ਭੁੱਲਰ, ਮੈਂ ਸਰ ਤੁਹਾਨੂੰ ਆਖਰੀ ਸਵਾਲ ਕਰਨਾ ਚਾਹੁੰਦਾ,
ਕੀ ਇਹ ਸਾਰੀ ਜਿਹੜੀ ਤੁਸੀਂ ਕਹਿੰਦੇ ਸਥਿਤੀ ਹੈ ਜਿਹੜੀ ਉਹ ਖਰਾਬ ਵੀ ਹੋ ਸਕਦੀ ਹੈ ਜਿਸ ਤਰੀਕੇ ਨਾਲ ਤੁਸੀਂ ਸ਼ੰਕੇ ਪ੍ਰਗਟਾ ਰਹੇ ਹੋ? ਹਰਜੀਤ ਭੁੱਲਰ, ਇੱਦਾਂ ਹੋ ਸਕਦਾ ਕਿ ਪ੍ਰਧਾਨ ਮੰਤਰੀ ਜਾਂ ਗ੍ਰਹਿ ਮੰਤਰੀ ਇਹਨਾਂ ਸਾਰੇ ਸੂਬਿਆਂ ਦੀ ਮੀਟਿੰਗ ਇਸ ਮੁੱਦੇ ਤੇ ਕਰ ਲੈਣ ਵੀ ਭਾਈ ਸਾਨੂੰ ਕਰਨਾ ਕੀ ਚਾਹੀਦਾ? ਹੋ ਸਕਦਾ ਸਰ, ਪੋਸੀਬਲ? ਹਰਜੀਤ ਭੁੱਲਰ, ਦੇਖੋ ਇਸ ਤਰ੍ਹਾਂ ਹੈਗਾ ਕਿ ਜਿਹੜੀਆਂ 11 ਰਾਊਂਡ ਹੋਏ ਨੇ ਕਿਸਾਨਾਂ ਦੇ ਨਾਲ, ਉਹ ਇਸੇ ਕਰਕੇ ਹੋਏ ਆ ਕਿ ਕਿਉਂਕਿ ਸਰਕਾਰ ਹੱਲ ਕਰਨਾ ਚਾਹੁੰਦੀ ਸੀ। ਮੈਂ ਪਹਿਲਾਂ ਹੀ ਕਿਹਾ ਹੈ ਕਿ ਜਿਹੜਾ ਮੁੱਦਾ ਸ਼ੁਰੂ ਹੋਇਆ ਸੀਗਾ ਪੰਜਾਬ ਤੋਂ ਇੱਕ 5 ਚੀਜ਼ਾਂ ਤੋਂ, ਉਹ ਬਾਰਡਰ ਤੇ ਪਹੁੰਚਦੇ ਪਹੁੰਚਦੇ 11 ਹੋ ਗਈਆਂ। ਔਰ ਜਦੋਂ ਉੱਥੇ ਕ੍ਰਿਸ਼ੀ ਮੰਤਰੀ ਨੇ ਜਾ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਵਿਗਿਆਨ ਭਵਨ ਦੇ ਵਿੱਚ, ਉੱਥੇ ਜਾ ਕੇ ਜੈਸੋਰ ਨੂੰ ਤੇ ਗੱਲ ਖਤਮ ਹੋ ਗਈ। ਹੁਣ ਨਾ ਦੇ ਕਿਸਾਨ ਜਿਹੜੇ ਲੀਡਰ ਨੇ ਉਹ ਪਿੱਛੇ ਹਟਣ ਨੂੰ ਤਿਆਰ ਨੇ, ਉੱਧਰ ਸਰਕਾਰ ਇਹ ਕਹਿੰਦੀ ਵੀ ਅਸੀਂ ਇਹਨਾਂ ਮੁੱਦਿਆਂ 'ਤੇ ਗੱਲਾਂ ਕਰਨ ਨੂੰ ਤਿਆਰ ਹੈ ਕਿ MSP ਜਿਹੜੀ ਹੈ ਰਹੇਗੀ, ਅਸੀਂ ਜਿਹੜੇ ਉਹ ਹੈਗਾ ਭੁੱਲਰ ਸਾਹਿਬ ਉਹ ਇਸ਼ੂ ਸਾਰਿਆਂ ਨੂੰ ਸਰ ਪਤਾ 11 ਮੀਟਿੰਗਾਂ ਵਿੱਚ ਕੀ ਕੁਛ ਹੋਇਆ। ਭੁੱਲਰ ਸਾਹਿਬ, ਮੈਂ ਉਹਨਾਂ 'ਚ ਨਹੀਂ ਜਾ ਰਿਹਾ ਨਾ, ਮੈਂ ਤਾਂ ਇਹ ਕਹਿ ਰਿਹਾ ਹੁਣ ਜੋ ਕੁਛ ਜਿਸ ਤਰੀਕੇ ਨਾਲ ਕਿਸਾਨਾਂ ਨੂੰ ਅਤੇ ਇੱਕ ਕੌਮ ਦਾ ਮੁੱਦਾ ਬਣਾ ਕੇ ਜਿਸ ਤਰੀਕੇ ਨਾਲ ਪੇਸ਼ ਕੀਤਾ ਜਾ ਰਿਹਾ, ਸਰ ਸਾਰੇ ਮੁੱਖ ਮੰਤਰੀਆਂ ਨੂੰ ਮੀਟਿੰਗ ਕਰਨੀ ਚਾਹੀਦੀ ਹੈ ਪ੍ਰਧਾਨ ਮੰਤਰੀ ਨਾਲ ਜਾਂ ਗ੍ਰਹਿ ਮੰਤਰੀ ਨਾਲ। ਸਰ ਇਸ ਮੁੱਦੇ ਦਾ ਹੱਲ ਕਰੋ ਨਾ, ਇਹ ਬਹੁਤ ਖਤਰਨਾਕ ਵਿਸ਼ਾ, ਬਹੁਤ ਸੰਜੀਦਾ ਵਿਸ਼ਾ। ਦੇਖੋ ਦੇਖੋ ਅੱਜ ਮੈਂ ਤਾਂ ਕਹੂੰਗਾ ਦੋਨਾਂ ਸਾਈਡਾਂ ਤੋਂ ਪਹਿਲ ਹੋਣੀ ਚਾਹੀਦੀ ਹੈ। ਪ੍ਰਧਾਨ ਮੰਤਰੀ ਨੇ ਪਹਿਲ ਕੀਤੀ, ਉਹਨਾਂ ਨੇ ਕਿਹਾ ਕਿ ਮੈਂ ਕਾਲ ਜਿਹੜਾ ਹੈਗਾ ਉਹ ਤੋਂ ਦੂਰ ਹੈ। ਹੁਣ ਗੱਲ ਆ ਜਾਂਦੀ ਹੈ ਕਿ ਜਿਹੜੇ ਸਾਡੇ ਕਿਸਾਨ ਲੀਡਰ ਨੇ, ਕਿਸਾਨ ਲੀਡਰਾਂ ਨੂੰ ਪਹੁੰਚ ਕਰਨੀ ਚਾਹੀਦੀ ਹੈ, ਹੁਣ ਜਾਣਾ ਚਾਹੀਦਾ ਉੱਥੇ ਗੱਲ ਕਰਨ ਵਾਸਤੇ। ਚਲੋ ਠੀਕ ਹੈ ਭੁੱਲਰ ਸਾਹਿਬ, ਮੈਂ ਸਮਝ ਗਿਆ ਤੁਹਾਡੀ ਮਜਬੂਰੀ ਹੈ। ਪ੍ਰੈਸ ਅਵਨਾਸ਼ ਸਰ, ਮੈਂ ਇੱਕ ਚਾਹੁੰਦਾ ਜੋ ਲੋਕ ਜਾਣਨਾ ਚਾਹੁੰਦੇ ਆ, ਸਾਰੇ ਕਹਿ ਰਹੇ ਆ ਕਿਸਾਨ ਜਥੇਬੰਦੀਆਂ ਵਾਰ ਵਾਰ ਕੋਸ਼ਿਸ਼ਾਂ ਕਰ ਚੁੱਕੀਆਂ, ਮੁੱਦੇ ਦਾ ਹੱਲ ਨਹੀਂ ਨਿਕਲਿਆ। ਹੁਣ ਸਾਰੇ ਕਹਿੰਦੇ ਆ ਕਿ ਪੋਲੀਟੀਕਲ ਜਿਹੜੇ ਆਕਾ ਬੈਠੇ ਹੋਏ ਆ, ਪੋਲੀਟੀਕਲ ਰੂਲਰ ਬੈਠੇ ਹੋਏ ਆ, ਉਹ ਕੋਈ ਨਾ ਕੋਈ ਹੱਲ ਕੱਢ ਸਕਦੇ ਆ। ਸਰ ਜਿਸ ਤਰੀਕੇ ਨਾਲ ਮਰਜ਼ੀ ਹੈ, ਕਿਉਂਕਿ ਬੁਨਿਆਦੀ ਸਹੂਲਤਾਂ ਦਾ ਮੁੱਦਾ, ਪਾਣੀ ਨਹੀਂ ਮਿਲਦਾ ਕਿਸੇ ਨੂੰ, ਕੋਈ ਵਾਸ਼ਰੂਮ ਨਹੀਂ ਜਾ ਪਾ ਰਿਹਾ, ਕੋਈ ਜਿਸ ਤਰੀਕੇ ਨਾਲ ਕੋਈ ਇੰਟਰਨੈਟ ਦੀ ਸੁਵਿਧਾ ਨਹੀਂ ਹੈਗੀ, ਬਹੁਤ ਚੀਜ਼ਾਂ ਸਰ ਪ੍ਰਸਵ ਨਾਸ਼, ਉਹ ਬੁਨਿਆਦੀ ਚੀਜ਼ਾਂ ਨੂੰ ਅਸੀਂ ਪਾਸੇ ਨਹੀਂ ਕਰ ਸਕਦੇ। ਕੀ ਇਹਨਾਂ ਮੁੱਖ ਮੰਤਰੀਆਂ ਨੂੰ ਕੇਂਦਰ ਨਾਲ ਕੋਈ ਬੈਠਕ ਕਰਨੀ ਚਾਹੀਦੀ ਹੈ? ਪ੍ਰਸਵ ਨਾਸ਼, ਮੈਂ ਬਹੁਤ ਸਿੱਧਾ ਜੇ ਇਹਦਾ ਜਵਾਬ ਦਿਆਂਗਾ ਜੀ। ਇੱਕ ਲਾਈਨ ਪਹਿਲਾਂ ਟ੍ਰੇਨ ਚੱਲਦੀ ਹੈ ਫਿਰੋਜ਼ਪੁਰ ਤੋਂ ਆਣੀ ਦਿੱਲੀ ਹੈ, ਉਹਦੇ 6,000 ਕਿਸਾਨ ਬੈਠੇ ਨੇ। ਉਹ ਟ੍ਰੇਨ ਦਿੱਲੀ ਨੂੰ ਟੱਚ ਹੀ ਨਹੀਂ ਕਰਦੀ, ਉਹ ਪਹੁੰਚ ਜਾਂਦੀ ਹੈ ਰਿਵਾੜੀ, ਰਿਵਾੜੀ ਤੋਂ ਬਾਅਦ ਜਿਹੜਾ ਨਹੀਂ ਉਤਰਦਾ ਉਹਨੂੰ ਗੰਗਪੁਰ ਸਿਟੀ ਲਿਜਾਇਆ ਜਾਂਦਾ ਜਿੱਥੇ ਕੋਈ ਫੈਸਿਲਿਟੀ ਨਹੀਂ ਹੈ। ਕੀ ਇੱਕ ਡੈਮੋਕ੍ਰੈਟਿਕ ਸੈਟਅਪ 'ਚ ਉਤਰਦਾ? ਦੂਸਰੀ ਚੀਜ਼, ਤੁਹਾਡੀ ਗੱਲ ਦਾ ਸਿੱਧਾ ਜਵਾਬ ਜਨਾਬ, ਜਿਹੜੇ ਕਹਿੰਦੇ ਆ ਮੈਂ ਇੱਕ ਫੋਨ ਕਾਲ ਦੂਰ ਹਾਂ, ਜਿਹੜੇ ਮੱਧ ਪ੍ਰਦੇਸ਼ ਜਾ ਸਕਦੇ ਆ, ਰਨ ਆਫ ਕੱਛ ਦੇ ਵਿੱਚ ਭੁਜ ਵਿੱਚ ਜਾ ਕੇ ਕਿਸਾਨਾਂ ਨੂੰ ਮਿਲ ਸਕਦੇ ਆ, ਲੇਕਿਨ ਉੱਥੇ ਇੱਕ ਕਿਸਾਨ ਕਹਿੰਦਾ ਜਨਾਬ ਮੈਂ ਪੰਜਾਬ ਤੋਂ ਆਇਆ, ਮੈਂ ਇੱਥੇ ਉਗਾਉਂਦਾ ਸੀ ਆਪਣੇ ਅਨਾਰ ਤੇ ਮੈਨੂੰ ਅੱਜ ਇਹ ਪੈਸਾ ਮਿਲ ਰਿਹਾ, ਮੈਂ ਭੁੱਖਾ ਮਰ ਰਿਹਾ। ਐਂਡ ਹੀ ਇਨਫੈਕਟ ਸੇਜ਼ ਕਿ ਮੈਂ ਜਨਾਬ ਮੈਂ ਸੁਇਸਾਈਡ ਕਰ ਲਾਂਗਾ। ਉਹਨੂੰ ਤੁਸੀਂ ਬਲੈਕਆਊਟ ਕਰ ਦਿੰਦੇ ਹੋ ਕਿਹਦੇ ਤੋਂ? ਸਕਰੀਨ ਤੋਂ, ਕਿਉਂਕਿ ਸਾਰਾ ਕੁਛ ਹੈ। ਮੈਂ ਇਹ ਮੰਨਦਾ ਚੀਫ ਮਿਨਿਸਟਰ ਇਕੱਠੇ ਹੋ ਕੇ ਜੇ ਪ੍ਰਧਾਨ ਮੰਤਰੀ ਕੋਲ ਜਾਣਗੇ, ਇੱਥੇ ਟਾਈਮ ਹੀ ਨਹੀਂ ਹੈਗਾ, ਟਾਈਮ ਜਿਹੜਾ ਹੈਗਾ ਉਹ ਟੀਵੀ ਤੇ ਆਉਣ ਲਈ ਹੈਗਾ ਤੁਹਾਡੇ ਕੋਲ। ਘੰਟਿਆਂ ਬੱਧੀ ਰੋਜ਼ ਸਿਰਫ ਪਬਲਿਕ ਨੂੰ, ਔਰ ਉਹਦੇ ਵਿੱਚ ਕਈ ਹਜ਼ਾਰ ਲੋਕ ਰੋਜ਼ ਇਨਵੋਲਵ ਹੁੰਦੇ ਆ, ਜਿਹੜੇ ਕਿ ਤੁਹਾਡੀ ਮੀਟਿੰਗਸ ਨੂੰ ਪਹਿਲਾਂ ਸੈਟਅਪ ਕਰਦੇ ਆ, 6-6 ਦਿਨ ਕੰਮ ਕਰਦੇ ਆ, ਔਰ ਸਾਰਾ ਕੁਛ ਜਿਹੜਾ ਹੈ ਅਸੀਂ ਜਿਸ ਤਰੀਕੇ ਨਾਲ ਬਜਟ ਪੇਸ਼ ਕੀਤਾ ਉਹ ਬਿਲਕੁਲ ਕਮਾਲ ਹੋਈ ਹੈ। ਮੈਂ ਉਹਦੇ ਤੇ ਤੁਹਾਨੂੰ ਨਹੀਂ ਬੋਲਣਾ, ਮੈਂ ਸਿਰਫ ਇੰਨਾ ਕਹਿਣਾ ਕਿ ਅੱਜ ਹੁਣ ਵਾਰੀ ਪਤਾ ਕਿਹਦੀ ਆ ਗਈ? ਸਾਡੀ ਇੰਸ਼ੋਰੈਂਸ ਸੈਕਟਰ ਦੀ ਤੇ ਸਾਡੇ ਬੈਂਕਸ ਦੀ। ਇਹਨੂੰ ਵੀ ਪ੍ਰਾਈਵੇਟਾਈਜ਼ ਕਰ ਦੇਣਾ, ਕੁਛ ਰਹਿ ਨਾ ਜਾਵੇ ਸਾਡੀ ਪ੍ਰਾਈਵੇਟਾਈਜ਼ੇਸ਼ਨ ਤੋਂ। ਇਟਸ ਅ ਕੰਟਰੀ ਇਨ ਫੋਰ ਪ੍ਰਾਈਵੇਟਾਈਜ਼ੇਸ਼ਨ। ਬਾਕੀ ਚੀਜ਼ਾਂ ਉਹਨਾਂ ਨੇ ਕਿਸੇ ਦੀ ਗੱਲ ਸੁਣਨੀ ਹੈ, ਆਪਣੇ ਚੀਫ ਮਿਨਿਸਟਰ ਦੀ ਸੁਣ ਲੈਣਗੇ, ਬਾਕੀਆਂ ਨਾਲ ਕਿਸੇ ਲਈ ਉਹਨਾਂ ਕੋਲ ਟਾਈਮ ਨਹੀਂ ਹੈਗਾ। ਚਲੋ ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਵਿਨਾਸ਼ ਨੇ ਅਖੀਰ ਵਿੱਚ ਕਿਹਾ ਜ਼ਮੀਨ ਨੂੰ ਖਤਰਾ ਹੈਗਾ। ਹਰਜੀਤ ਭੁੱਲਰ ਤੁਹਾਡਾ ਬਹੁਤ ਧੰਨਵਾਦ, ਰਾਣਾ ਮਜੀਦ ਚੱਲ ਤੁਹਾਡਾ ਬਹੁਤ ਧੰਨਵਾਦ, ਮਨਜਿੰਦਰ ਸਿੰਘ ਭੁੱਲਰ ਤੁਹਾਡਾ ਬਹੁਤ ਧੰਨਵਾਦ। ਕੁੱਲ ਮਿਲਾ ਕੇ ਪ੍ਰੋਫੈਸਰ ਵਿਨਾਸ਼ ਨੇ ਅਖੀਰ ਵਿੱਚ ਕਿਹਾ ਗੱਡੀ ਦਾ ਰੂਟ ਬਦਲ ਦਿੱਤਾ ਗਿਆ। ਇਹ ਫਿਰੋਜ਼ਪੁਰ ਮੁੰਬਈ ਜਨਤਾ ਐਕਸਪ੍ਰੈਸ ਦੀ ਗੱਲ ਕਰਦੇ ਪਏ ਆ, ਉਹ ਅਕਸਰ ਫਿਰੋਜ਼ਪੁਰੋਂ ਚੱਲਦੀ ਹੈ ਅਤੇ ਮੁੰਬਈ ਜਾਂਦੀ ਹੈ ਟਰਮੀਨਲ 'ਤੇ। ਪਰ ਅਸੀਂ ਪੁੱਛਿਆ ਸੀ ਲੋਕਤੰਤਰ ਨੂੰ ਕਿਹੜੇ ਰਾਹ 'ਤੇ ਪਾਇਆ ਜਾ ਰਿਹਾ, ਗੱਡੀ ਦਾ ਰੂਟ ਜੇ ਬਦਲਿਆ ਜਾ ਰਿਹਾ, ਬਾਕੀ ਤੁਸੀਂ ਆਪ ਸਮਝ ਲਓ। ਬਹੁਤ ਧੰਨਵਾਦ।